बता रहा बता, ये जुगत कैसी पुल के ऊपर खड़े होके नीचे देखे क्या हो गई? तू तो नंगेगा, मैं थल्ले नंगूंगा। पुंगरों पे बैठी बुलबुले जब आशियाने को बुलबुलों जॉगर से चूजा सोता होता जी। मेरी आपको कि जो आरोप है अपने मेरे कड़ाल पहनी तो ही ना कर ठीक है तो ही तक जानवर मकसूद। अस्सलाम वालेकुम नाज़रीन, टी टाइम में खुश आमदीद। और अज का टी टाइम असं बैठे हैं जनाब राणा जाट साहब के कोल। वड्डी दुनिया वो महान आर्टिस्ट की दिलीप कुमार की संजीव कुमार शुक्रिया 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 की गुलाम अय्यूदीन थैंक यू की जिम कैरी संजीव कुमार किथे तू फेके आर्टिस्ट किथे आ बैठे। हां जी राणा जाट साहब दा नाम रहिंदी दुनिया तक याद रखा जाएगा। बहुत बहुत नवाजिश आपकी। इन्हां दे क्रेडिट च की आ कला कला दसो बई की सी? एक दो काम सी ना उड़ा काला रंग दा काम रंग दा काम दा भी काला वाला काम सी रंग दा बेसिक सी दा रंग ओ रंग दा ते मैनूं पता वा बड़ा शोहरत ते काला वाला काम सी एफएम ते करदा सी बई की दो काम ने एक होर भी काम सी इस दा केड़ा ओ गलत काम नहीं नहीं ओ नहीं राणा एजाज मेरा यार आ वर्ग लिया गल कर दे वर्ग ला ला लेना तेन अपने एडी वड्डी मैं तेन किथे मैं तेरा बिल्टअप दिता सी नहीं उत्थे रखो भाई केड़े केड़े दो काम इन्हें कीते ने अनगिनत दो काम बेशुमार दो भाई तुसी अगर सोचन बह जाओ भी इन्हें राणे ने आ भी कीता आ भी कीता आ भी कीता ते दो काम यकीन करो भाजी गिनती मुक जांदी है दो कामां तो बाद ऐसा निजाम भाई जिहड़ी कॉल आ जिहड़ी आ जिहड़ी आ जिहड़ी नहीं करदा प्रैंक कॉल प्रैंक कॉल फाइनल राणा एजाज एफएम रेडियो बेस हां ठीक है जी। थैंक यू भाई जान बाबा शुक्रिया आपका नवाजिश। यार मैं इतने बच्चे ड्राउन नहीं ले आया यार थोड़ा सो रुचा कर पानी जी डेग पिया कोई नहीं नहीं मैं कहूं वो पास कर ना पुराना वेस्पा शुरू हो गया भाई ठहरे मैं आपकी तारीफ कर रहा हूं आपको हजम नहीं हो रही मुक्कन तो दे यार इंट्रो दे मुक्कन दे। थैंक यू भाई जी कैरी कैरी ऑन देता दो काम कितों तुरिया कितने इस टाइम खड़ा वा शोहरत दियां बुलंदियां ते भाजी नादरीन मेरे को अगर टाइम होवे ते दिल करे पांच घंटे लंघ जान मैं तुहानू राणा एजाज खोल के बयान ही ना कर सका। भाई एक समुंदर आ किनारा ही कोई ओहो समुंदर दे विचों कहिंदे आ कि तुसी एक अगर इंज उंगली पाई ना ते उंगली जिन्नी गिल्ली होई इन्ना कि तुसी सिर्फ राणा एजाज नूं समझ सकदे आ बाकी समुंदर आ बाज़ौक लोग बाज़ौक लोग हो तुसी बारोक जरा ते नाज़रीन तारफ कराउण तों पहले मैं इन्हां दे बारे च तुहानूं इह दस दिआं इंसानियत दे मंबा बादशाह हीरे दी पहचान जौहरी नूं हुंदी वाह गरीब अवाम दे सरगुना की सरगुना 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 और जिथे किते मजलूम देखिया फौरन पहुंचे ने उतो दूर किते जब तक सूरज चांद रहेगा राणा एजाज दो कम तेरा नाम रहेगा राणा एजाज तेरा नाम रहेगा। राणा एजाज के बारे चलो शुरू दस दें कि भाईजान
मजलूमा दी आवाज, गरीबां दा साथी, बेबाक क्यादत, न डर मुखलसी, क्यादत जिमनो शिकनी, मुफलसी और भाई दर तो खाली कोई नहीं गया कदी। गल्लां लकून वालियां होंदियां ने ना दस पबलिक नूं, ना झुकने वाला ना बिकने वाला, ठीक है जी। अज इन्हां दे नाल असीं इंटरव्यू करांगे, लेकिन उस तो पहले मैं इन्हां दे बारे कुछ तुहानूं दसना चाह रहा जी। उन्हां दे नाल जनाब इस मुंडे नूं की मसला है, तुसीं जिहड़ी गल करदे हो हाए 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 मजा आ रिहा मैनूं कसम है। लै इन्हां दे नाल जनाब रकील शाहजा, शकील राजा साहब, महान महान यकीन करो भी ऐसा आर्टिस्ट रूए आतश फिशां ते पैदा नहीं होया। रूए आतश फिशां, रूए जमीन होंदी है उत्ते ते हुंदे रहिंदे आ। मैं तेरा सियारा चेंज करके तेन मैं मरीख दा आर्टिस्ट कर देता। जैकेट तो अंदर अंदाजा लाया ना, तो शक्लों भी मैनू मरीख जिहा लग रहा, दवाई लै कोई, समझ आ रही यार। अगले बंदे ना ओए मैं पिछे एंकर करी दी, मैं पिछे लेना ठहर, अगले ना पिछे लेना, गल करन दे विच लेना ठहर। ओए होए वाह वाह। लो जी शकील राजा साहब, बई शायरी होवे फिल्म दी, किसे टॉपिक ते कोई गलबात, बई फाइनल फाइनल हुण तुसी एक, मैं तुहानूं एक लैन कह कोई तुम दोई क्यों ओए होए ओए मैं मर गया ओए होए होए पाजी तुम की तुम दे विच तू ओए होए होए गल फाइनल करती पसीना आ गया एडे ही लंबी ते मैं गजल कही यार। ऐश की राज साहब, अच्छा जी वापस आने ओदे ते राणे जहाज ते राणा शकील ते शकील राजे ते यार राणा इजाज राणा इजाज साहब राणा शकील शकील राणा राजा इजाज ते शकील राणा। तो मैनूं लगदा पुठे नाम लैण दा ना शकील आ, पुठे नाम लैण दा ना बहुत शकील आ तू, मौका मिलेगा चुप जरा जी। अच्छा कुछ बंदे दी ना ऐसियां गलत कारियां करदे ने, उह थोड़ी उम्र च ही बुढ़े लगन लग पैंदे ने शक्ल, तो उहनां तों उहनां ने हटना नहीं। देखो अच्छा जरूरी नहीं, जरूरी नहीं नाजरीन कि तुसी कोई खुराक गलत खा रहे हो, तो नहीं हरकतां भी ऐसियां होंदियां वा। अच्छा हां जी जी राणा थोड़ा जिहा कीमा लैके ना रोज इत्थे ते मलिया करे, तेरे टोए पूरे जाणगे। अच्छा जी राणा जात साहब वाल वापस आना वा, वापस आओ वापस, ठीक है जी आ जाओ। नाजरीन कित्थों शुरू करा कित्थे खत्म करा, वेखी जा डोलना करतूतां, राणा जात साहब दियां करतूतां परहेज दस्या ना डॉक्टर ने, इन्नी अच्छियां भाई करतूतें जो होती है ना जी, करतूत ये बुरी भी होती है अच्छी भी होती है। वाह वाह, मैं अच्छी करतूतों की बात करने लगा। अरे खुश रहिए, अल्लाह आपको बहुत देगा इंशाल्लाह, आमीन आमीन। अच्छा ये अपना भारी आवाज करके मेरे बच्चों को डराने की कोशिश ना करें, पता कि सुर ऊंचा बोले यार, कोई गल नहीं ऐसे रह बोले, ठीक है मैं समझ गया भाई। हाँ और थोड़ा ऊंचा, ये कोई वो मस्तंसर हुसैन तारड़ साहब का प्रोग्राम नहीं हो रहा। अच्छा ये कोई आप पीटीवी के किसी बड़े प्रोग्राम में नहीं, ऐसे नहीं करना। अच्छा ठीक है, ये कॉमेडी फनी प्रोग्राम है, फनी प्रोग्राम की टोन टेम्पो और होती है। अच्छा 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 अच्छा, अब मैं प्रोग्राम दे रहा हूँ राणे जहाज साहब के हाथ, आगे आपको ये बताएंगे मेरे बारे में जरा जी। बहुत बहुत शुक्रिया जनाब सज्जाद जानी साहब। हाँ अब प्रोग्राम जनाब कुश्ती टैप जी। बहुत बहुत शुक्रिया सज्जाद जानी साहब, असल में मेरी खुशकिस्मती है कि आपके हम नवा आपके साथ, वाह वाह मेरा एक नवा मेरे साथ। आप अपनी बात करें या मेरी करें, थर्ड पार्टी नो अलाउड, रेड पार्टी नो पार्टी, आप इसको समझे डेड पार्टी। अच्छा डेड पार्टी जी, आपकी क्या तारीफ करूं भाई जान, मैं जॉगर से चूजा सोता हूं जी, मेरी आपको जॉगर से चूजा मेरी आप तारीफ क्या करेंगे, आप हैं इस के मेरी तारीफ करे कोई, आपकी जरूरत है, आप राणा जाज हैं तो होंगे, लेकिन आप मेरी तारीफ करने वाले कौन, मैंने कभी आपकी तारीफ की है, जब मैं जब आपकी तारीफ करूं आप फिर मेरी तारीफ करें,
आप नजायज मेरी तारीफ करने पे तुल गए हैं। इन सब मेरी इज्जत है चार बंदों में, आप सरेआम बैठ के कैमरे के सामने मेरी तारीफ कर रहे हैं। अल्फाज वापस ले लो, तारीफ के दायरे में रहे आप, समझ आइए। मैं तेरे लोग कह रहे हैं सर, मैं तारीफ कर रहा थोड़ी, थानू गल समझ नहीं आ रही। मैं थानू इस गल का बड़े अच्छे तरीके का अंदाजा, मैं हर तरह की तारीफ। तुसी बुरश क्यों नहीं करते दंदा दे? मैं हाँ जी क्यों नहीं करते? कसम है तुहाडे उत्ते एबीसी लिखी दंदा दे। एबीसी जी ओ देखो, हाँ आ देखो जरा नादरी, मतलब राणा जाट साहब है, शेप भी नहीं की आपने, बाल भी बिखरे हुए हैं भाई, क्या दुख क्या गम है? मेरे एक दोस्त का मसला चल रहा है आजकल। तू इधर आ, उसकी टेंशन ना ले, वो शहजादा आदमी है, बहादुर आदमी है। अच्छा उसकी टेंशन ना ले, हाँ उसके बड़े यार उसके साथ है, खुद रब उसके साथ है। नहीं कहते दो तीन यार तुम छड़ गए हम केड़े? शकील राजा एक वो थे रालते में। देखे कॉमेडी में जो कॉमेडी में जातियात पे उतरने वाला ना बंदा को इतना अच्छा नहीं होता। क्या बात ये कॉमेडी हो रही है, कॉमेडी में आप किसी की पर्सनल लाइफ में दखल दे रहे हैं राणा साहब, ये गलत बात है, ज्यादती है। ये मेरी पर्सनल लाइफ है, मेरे यार मेरे साथ खड़े हैं, आप किस तरह ये हवाला दे रहे हैं जिससे मतलब कि आप इस तरह आप मेरा पैशन, ये दुनिया सजाद जानी का पैशन डाउन करना चाहती है। नहीं होना राणा, नहीं होना, राणा नहीं होना, देख ला मैं कहना देख ला, हाथ ला के देख ला, भावे फड़ ला टटोला, नहीं होना। अल्लाह पाक नहीं करे, खैर सदाते अल्लाह पाक रहमत रखे। मैं कहना अल्लाह पाक कुल जहान ते रहमत रखे, अल्लाह पाक तो भी गल करो की मसला है, मजा आया थोड़ी गल, दुआ करा दो, मजा आ गया। नाजरीन आज के टी टाइम में खुश आमदीद, अस्सलाम वालेकुम। इंट्रो सी ये पहले, मतलब मैं माइक चेक कर रहा सी, दोबारा शुरू करना ना, होना इतो शुरू होना दोबारा। इंट्रो तो नहीं होता जिदा तू करने, ओ यार इंट्रो ही आए, इंट्रो ही आए, दस ते वाल ते कटा, सारे पैसे कर ले जाना तनखा दे, अपने ते नहीं लाउंदा। फर्ज ते ढाई तीन घंटे लेट के इल्तजा कीती हुंदी। अच्छा अच्छा अच्छा, यानी फर्ज ते लंबे पै गया बहुत बहुत शुक्रिया मोहब्बत का, ये जो आपके साथ लोग आए ना जी, जी मैं सच्ची गल करांगा, इस टाइम सज्जाद जानी की टीम जड़ी है वो मतलब मेरे तराजू च पाकिस्तान च जिन्हें टीम काम कर रही है ना, सब तो ज्यादा क्रिएटिव टीम है। क्यों किदां केड़े पॉइंट तो? अच्छा हर एंगल तो मैं बहुत सारे मामला जिथे भी शुगल हुंदा है वो मैं देख रहा कि किसे सब तो वड्डी गल है कि तुहाडे कच्याण नहीं है, ऐ नहीं है कि इस बंदे ने ऐ माड़ी जी गल कहते खागा पापा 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 करके तो फारग हो गए, नहीं जो आ रहा ना बहुत पक्का ते उस तो बाद मुनफरिद, खासकर मेरी पसंदीदा ना इन गल करते करते पता क्यों ना है कि मतलब के टीट जड़ी पक्का कोई काम हो सकता ना, वो इस टाइम वर्ल्ड ते मतलब उर्दू पंजाबी समझना पंजाबी कर लो कला, पंजाबी बहुत वड्डी मार्केट है, हां उथे तुहाडे वर्गा पक्का काम कोई नहीं कर रहा। एक खानापुरी हुंदी है कि जी शो है जी 35 मिनट दा 37 मिनट दा 1 घंटे दा हो गया बस। राणा तू कोई शो देखदा साडा? मैं नहीं, मतलब एक तो हुंदा ना कि नंग दे पदे थोड़ा नहीं, एक प्रॉपर जेन बना के मैं देखणा, मैं प्रॉपर रोज रात नू तुहाडा ही शायरी वाला सेगमेंट देख के मैनू नींद। हां शायरी वाला छेड़ो शायरी, वाह वाह यार। नहीं यार इस तरह मैं उस टाइम
तोल रहा हूं इस गल समझ रहा हूं कि यार गल कितों होंदिया ने इन्होंने बंदिया एडी क्रिएटिविटी एडा कंतर कंतर हाँ हाँ वह किदां यार हो गया ये जिहड़े इन्होंने इंट्रो तैयार किए ने हर बंदे एक टीम के लोग ने मुख्तलिफ फ्लेवर नजर आ रहे हैं हर बंदे की अलहदा क्रिएटिविटी नजर आ रही है एक बंदा होंदा है वो अपने हिसाब से कंतर पेश करता अगला बिल्कुल ही अपोजिट होंदा है अगला बिल्कुल ए नहीं कि एक जगह रहिंदे ने रलदियां मिलदियां गल्लां होई जा रहियां नहीं आहो इधर उधर कोई बंदा गड्डी च देख लवे ड्राइव कर रहे हैं अगला बंदा शीशा हल्का जिहा थले करदा है रोक नहीं सकते यार साडे लोग कबूल करो आए क्या कहने वाह वाह अच्छा जी बहुत शरारती है दुराना मैं तेरा साफ लाया लेकिन तू ज्यादा है चलो मैं हाले तक देख लो एक अद्धी शरारत कोई गल नहीं राणा सारे दी वारी आनी है सब पड़े जाने के भी सब पड़े जाने वारी सारे दी आनी राणा अज अज नहीं यार एक शरारत वाले ने किन्ने के फड़े जाना ए अपलोडो अपलोडी का मेला वा हुलिया क्यों तू कुआला टैप बाल वेख दे क्रीम रोल बना लिया इतने इंज करके नहीं यार या जैकेट वेख अल्लाह माफी दे दूर इस गल की समझ नहीं आ रही ब्लड लगा मैं ये नहीं समझ आ रही इस पाकिस्तान का एक मसला क्यों आ कि जेड़ा बंदा ना जेड़े बंदे दे नजदीक जो सही है ना वह कहता पूरा पाकिस्तान इदा का हो जाए मतलब तू हम सोबर जी कटिंग करवाई है कहना कि पूरी दुनिया च कोई वाल ना रखे तो मेरे हूं तू क्लीन शेव आ हूं तू कह रहा पूरा पाकिस्तान क्लीन शेव हो जाए साफ सुथरा बंदा नजर आता है हूं तू काला कोट पाया तो सारे काला कोट ही पाई जाए अच्छा। तेन की मसला है बहुत सारे लोगों का इशू है वो कहते हैं कि बस घर च कई बाबे इस तरह के बैठे होंगे कई माइया के मेरे मुताबक हो गए दफ्तर च कई बॉस ऐसे के वो कहते पूरा दफ्तर मेरे मुताबक हो जाए होंदा अच्छा मेरे मुताबक मेरे को समझा रही है सिर्फ टाइम जाया किया सिर्फ गल एक ही लफज बदल बुदल के तू कि लंबी लै गए रुको जरा सबर करो ठहर जा अच्छा नहीं नहीं कंफ्यूज क्यों हुआ नहीं तो चेहरे से की मतलब की गल खांदा पी यार मेरे को मारदा तेनू राणा देखो जी सही दा मेनू सही दस दे मारदा तेनू सही दस दे इहदे ताल्लुकात बड़े ने मैं वही दस की कह गल की सुन नहीं डया कदे बहुत ताल्लुकात ने दस इहनू सही इहने ना मेरे खिलाफ किसे चले जाना किसे जगह ते दस दस दे तंग तू करदा तेनू हैं बहुत ज्यादा ओए राणा तेनू तंग को करदा मैं तो आपको पूछ रहा हूँ कि भाईजान आप इसकी केयर क्यों नहीं कर रहे आपका सबसे मेन बंदा ये शकील राजा केयर की मैं उत्ते डिग पैना घड़ी मुड़ी तेरे मतलब ठीक है यार जेन पे असर हो गया ना मैं उत्ते डिग पैना कहना देखे कैसी बात है शकील राजा ऐसी बात करे आप सोच सकते हैं हाँ जी शकील राजा एक पता किसका नाम है किसका इसका ओए तोहीन अख्तर तोहीन अख्तर लाया कितने नहीं अख्तर मोइन अख्तर अच्छा मोइन अख्तर ओके अच्छा वैसे ए और ना भी मिलता है मोइन अख्तर ना भी मिल रहा है लेकिन तू किसे ना नहीं मिल रहा है बट ए ठीक है तोहीन अख्तर ठीक है तोहीन अख्तर जानवर मकसूद जियो मेरे शेर जानवर मकसूद राय साहब ध्यान करो जुल्म शरीफ चुप रहे ध्यान करो ध्यान एक्टिव हो थोड़े जे नहीं जी नहीं राजा भाई राजा राजे से आज मैं सुनूंगा स्केल से मेरी तारीफ में कुछ बोले ना यार फिर पता चलता है ना आप एंकर भाईजान आपकी तारीफ में मैं आपकी कांड पीछे कई बार बोला है हाँ जी
और बाद में रुस के कहता है आ जाओ चलिए इन्हें नहीं सानू खाना वो मैं आपकी तारीफ में बोला है ठीक है ना और उसके अलावा भी मैं बड़ी आपकी तारीफ में बोला है लेकिन अभी मैं शो कर रहा हूँ भाई आप बड़े लोग हैं जी आप बड़े लोग हैं मुझे तो डर लग रहा है कितने बड़े कितने दो तीन लोग हैं बड़े लोग कितने हैं बड़े लोग कद में बड़े हैं काम में बड़े हैं भाई में बड़े हैं हम हरे हैं जो काम में खड़े हैं ये खाली दस्ताने ना हाथ पाउण तों बगैर आउट दिता बगदादी पार्क च बह के गद्दारी की बगदादी पार्क है गुरु नानकपुरे उसके अंदर बैठ के गद्दारी हाँ गद्दारी की हाँ सही बात है चलो जी ओए 119 कालियां मिर्चा होंदियां भाई देखे फ्रेंड्स से भी ताल्लुक है ओए हरा भरा धनिया दिखा के लुट लिया होंदा हरा भरा धनिया दिखा के लुट लिया होंदा राणा साहब इंसाफ करना इजाज राणा इंसाफ का दूसरा नाम है राणा इजाज वो हस्ती है कि आगे चाहे दुनिया का जितना मर्जी मजबूत आदमी अगर झूठा है तो इसने कहा है कि ये जुगत फिक्की सी है ये है इंसाफ ये राणे की दौलत का इंसाफ जब तक सूरज चांद रहेगा राणा तेरे इंसाफ एडे अच्छे ने तू सोच नहीं सकता यकीन कर इंसाफ का दूसरा नाम राणा जाल इंसाफ करेगा तो इंसाफ होगा बता राणा बता ये जुगत कैसी पुल के ऊपर खड़े होके नीचे देखे क्या हो गए तू तो नंगेगा मैं थले नंगूंगा इंसाफ दायरे च होएगी गल राणा साहब आप नजर है आपकी इंसाफ ओए सादी जी गल सुन के ना हां क्या होंदी फिक्की से फिक्की सी भाई राणा साहब देखिए यारों के यार हैं आप इंसाफ कर देना ठहर जा मैं आपका यार सीबी अदालत च आ सकते हो ओके लेकिन जज नु जज्बाती करो राणा साहब छोड़ो मजलूम दा साहब मेरे यार है राणा साहब यार यारा दी कान रख लोते होंदे ने हां जी यार फिक्की भी करे ने कही दा अच्छी सी मैं किदा दी जुगत कीती आ फिक्की ओए ओ कर गया ओए ओए दी सी तू मेरी जुगत गौर ही नहीं कर रहा के सादी जी गल ते कहदा ए जुगत सी यार माजरत नाल तुसी दोनों फिक्कियां कर मैं मुसब बहुत तुसी दोनों फिक्कियां कर अच्छा पता की गल आ इनु समझ नहीं लंगड़ी बकरी सी जाना वेखी हालांकि मैं क्या नहीं शुरू ना हो तू कह दो घंटे होंगे इन्हें सी जाना तू कह छेक आई होंगी सी बंदा फ्रिज का दरवाजा खड़का के अंदर लंघिया होंगे साफ करने पक्की सी पाए पक्की ते आप ही होनी है भाई अपने बंदे आहो एडिटर को हमेशा बंदा डरदा ही हुंदा पता नहीं केड़े सीन च कट देवे मैनूं आहो वो भी जो भी तू बार कर कुर के आउना एडिट ते इन्हें करना तू दो वारी और फिक्की कह दिल के अगले शो च पूरे शो च राणा राजे नूं फोन करे राजे मैं कित्थे सी राजे जिन्नियां गल्लां हो रहियां ना इत्थे मैं भी खलोता सी ते मैं नहीं है जब राजा कहे राणा साहब मैं किदां दी जुगत करदा राणे नूं फेस समझावे कि मैं शॉट च क्यों नहीं हैगा राणे दी सिर्फ आडियो आ रही है यार राणा खुदा दा नां यार हक दा साथ दे हक दा
ਮੈਂ ਕਰਨਾ ਹੀ ਨਹੀਂ ਸ਼ੋਅ ਯਾਰ, ਆਪਸ ਚ ਰਲ ਗਏ ਯਾਰ। ਦੱਸ ਤਾਜੀ ਮੈਂ ਫਰੇਮ ਚ ਕਿ ਨਹੀਂ, ਮੈਨੂੰ ਇਹ ਦੱਸ ਦੋ ਫਰੇਮ ਚ ਤੂੰ, ਤੇ ਇਹਨੂੰ ਤੇ ਪਿੱਛੇ ਕਰ ਦੋ ਤਾਜੀ। ਮੈਨੂੰ ਉਦਾਂ ਲੱਗਣ ਦੇ ਕੱਪੜੇ ਕੋਈ ਬਦਲਣ ਦਿਆ ਫਰੇਮ ਚ। ਯਾਰ ਗੱਲ ਇਹ ਆ ਰਾਜੇ, ਤੂੰ ਵੀ ਦਾੜੀ ਤੇਰੀ ਵੀ ਚਿੱਟੀ ਨਜ਼ਰ ਆ ਰਹੀ ਆ, ਦਾਨਿਸ਼ ਤੇਰੀ ਵੀ ਆ ਰਹੀ, ਸ਼ੋਅ ਤੁਸੀਂ ਕਰਨਾ, ਰਾਣਾ ਸਾਹਿਬ ਵੀ ਏਦਾਂ ਹੀ ਨੇ, ਮਤਲਬ ਯਾਰ ਹਾਲਾਤ ਅੱਛੇ ਆ ਨਾ ਯਾਰ। ਸਰ ਮਤਲਬ ਕੋਈ ਬੰਦਾ ਐਕਟਿਵ ਹੋਵੇ, ਦੇਖੋ ਨਾ ਤੁਹਾਡਾ ਵੀਰ ਐਕਟਿਵ ਆ ਪੂਰਾ, ਤੁਹਾਡੇ ਚੋਂ ਕੋਈ ਵੀ ਇਦਾਂ ਐਕਟਿਵ ਨਹੀਂ ਗਾ ਜਿੱਦਾਂ ਤੁਹਾਡਾ ਭਰਾ ਐਕਟਿਵ। ਵਾਹ ਵਾਹ ਵਾਹ, ਨਹੀਂ ਨਵੀਂ ਸ਼ਰਟ ਪਾਉਣ ਨਾਲ ਬੰਦਾ ਐਕਟਿਵ ਨਹੀਂ ਹੋ ਜਾਂਦਾ? ਨਹੀਂ ਨਹੀਂ ਨਹੀਂ, ਬਾਡੀ ਲੈਂਗੁਏਜ ਚੈੱਕ ਕਰਨਾ ਮੇਰੀ, ਤੁਹਾਡੇ ਤੁਸੀਂ ਸਾਰੇ ਬੈਠੇ। ਨਹੀਂ ਉਹ ਤਾਂ ਤੇਰੀ ਅੱਜ ਕੱਲ ਹਰ ਜਗ੍ਹਾ ਦੇਖ ਰਹੇ ਆ, ਬਾਡੀ ਲੈਂਗੁਏਜ ਤਾਂ ਬਹੁਤ ਅੱਛੀ ਦੇਖ। ਲਾਸ਼ਾਂ ਟਾਈਪ ਲੱਗ ਰਹੇ ਤੁਸੀਂ ਮੈਨੂੰ, ਮੈਂ ਕੱਲਾ ਹੀ ਪੁੱਟ ਗਿਆ। ਐਸੇ ਬਰਾਬਰੀ ਨਹੀਂ ਹੁੰਦੀ ਸ਼ੋਅ ਕੇ, ਐਸੇ ਸ਼ੋਅ ਅੱਛਾ ਨਹੀਂ ਬਣਦਾ ਰਾਣਾ ਸਾਹਿਬ। ਸ਼ੋਅ ਆਨੇ ਕੇ ਲਈ ਇੱਕ ਲੈਵਲ ਹੁੰਦਾ, ਆਪਕੋ ਵੀ ਇੱਧਰ ਆਉਣਾ ਪੜੇਗਾ, ਜਾਂ ਫਿਰ ਮੈਂ ਨੀਚੇ ਆਊਂ, ਜਾਂ ਫਿਰ ਆਪ ਉੱਪਰ ਆਏ। ਨਹੀਂ ਨਹੀਂ ਨਹੀਂ, ਉਹ ਆ ਜਾਤੇ ਇੱਕ ਤੇਰੀ ਇੱਕ ਤੇਰੀ ਬਰਾਦਰੀ ਕੀ ਖਾਤਰ, ਕਿਤਨੋ ਖੁਦ ਕੋ ਖੁਦ ਕੋ ਗਰਾ ਚੁੱਕਾ ਹੂੰ ਮੈਂ। ਵਾਹ ਵਾਹ, ਇੱਕ ਤੇਰੀ ਬਰਾਬਰੀ ਕੀ ਬਰਾਬਰੀ ਕੀ ਖਾਤਰ। ਹੋਰ ਗੱਲ ਹੋ ਰਹੀ ਸੀ ਕਿ ਇਹ ਰਾਣੇ ਸਾਹਿਬ ਨੇ ਅਸਲ ਜੀ ਜੀ ਬਿਲਕੁਲ ਅਸਲ ਨੇ, ਇੱਕ ਨੰਬਰ ਖਾਲਸ ਅਲਹਮਦੁਲਿਲਾ। ਰਾਣਾ ਸਾਹਿਬ ਤੁਹਾਨੂੰ ਇਹ ਕਿੱਦਾਂ ਪਤਾ ਕਿ ਤੁਸੀਂ ਰਾਣੇ ਹੋ? ਮਤਲਬ ਵਾਲਾ ਸਾਹਿਬ ਨੇ ਦੱਸਿਆ? ਲਾਜ਼ਮੀ ਗੱਲ ਹੈ ਨਾ, ਇਸ ਤਰ੍ਹਾਂ ਹੀ ਹੁੰਦਾ ਹੈ ਨਾ। ਬਾਕੀ ਮਤਲਬ ਵਾਲਾ ਸਾਹਿਬ ਇਹ ਮੁੰਡਾ ਬਹੁਤ ਹੋਰ ਤਰ੍ਹਾਂ ਦੇਖਦਾ ਮੇਰੇ ਵੱਲ। ਸਰ ਮੈਂ ਤੁਹਾਡਾ ਫੈਨ ਹਾਂ ਨਾ, ਫੈਨ ਹੈ ਤੇ ਇੱਕ ਅੱਧੀ ਵਾਰੀ ਦੇਖ ਲਿਆ ਬਸ, ਠੀਕ ਹੈ। ਨਹੀਂ ਨਹੀਂ, ਮੁਸਲਸਲ ਜਿਹੜਾ ਬੰਦਾ ਫੈਨ ਹੁੰਦਾ ਉਹਨੂੰ ਬੰਦਾ ਬਾਰ ਬਾਰ ਦੇਖ, ਰੱਜਦਾ ਨਹੀਂ ਨਾ, ਰੱਜ ਨਹੀਂ ਹੁੰਦਾ, ਰੱਜ ਵੱਜ ਕੇ ਦੇਖ ਰਿਹਾ ਤੁਹਾਨੂੰ। ਤੁਸੀਂ ਇੱਦਾਂ ਕਰੋ, ਡਾਇਰੈਕਟ ਨਾ ਦੇਖੋ, ਤਸਵੀਰ ਲੱਗੀ ਮੇਰੀ, ਤੁਸੀਂ ਉੱਧਰ ਦੇਖੀ ਪੂਰੇ ਵੀਡੀਓ 'ਚ, ਤੁਸੀਂ ਇੱਧਰ ਏਦਾਂ ਦੇ ਬੰਦੇ ਹੁੰਦੇ ਕਸਮੇ, ਜਿਹਨਾਂ ਦੀ ਜ਼ਿੰਦਗੀ 'ਚ ਕੋਈ ਤਸਵੀਰ ਚੰਗੀ ਆ ਜਾਏ ਨਾ, ਹਰ ਜਗ੍ਹਾ 'ਤੇ ਉਹੀ ਲਾਉਣੀ ਹੁੰਦੀ। ਇੱਕ ਬੰਦਾ ਵਟਸਐਪ ਤੇ ਮੇਰੇ ਨਾਲ ਗੱਲ ਉਹਨੇ ਜੈਨੂਇਨ ਕੀਤੀ ਹੈ, ਤੇ ਮੈਂ ਉਹਦੀ ਤਸਵੀਰ ਵੇਖੀ ਤੇ ਕੀ ਖੁਸ਼ ਸ਼ਕਲ ਤੇ ਜਵਾਨ ਟਾਈਪ, ਤੇ ਜਦੋਂ ਉਹਨੇ ਮੈਨੂੰ ਮਿਲਿਆ ਤੇ ਮੈਨੂੰ ਲੱਗੇ ਉਹਦਾ ਦਾਦਾ ਵਾ। ਮੈਂ ਕਿਹਾ ਭਾਜੀ ਇਹ ਤਸਵੀਰ ਤੁਹਾਡੀ ਆ ਜਵਾਨੀ ਦੀ ਸੀ, ਮੈਂ ਕਿਹਾ ਚਲੋ ਇਹ ਲਾ ਲੈ। ਇਹ ਨਾ ਇਹ ਸਾਈਕੀ ਹੁੰਦੀ ਕਈ ਰਾਣੇ ਦੀ, ਉਹਨਾਂ ਤਸਵੀਰ ਉਸਤਾਦ ਜੀ ਜਿੱਥੇ ਮਰਜ਼ੀ ਹੋਵੇ ਤਸਵੀਰ ਰਾਣੇ ਦੀ ਲੱਗੀ ਹੋਈ, ਖਾਸ ਟਾਈਮ ਦੇ ਨਾਲ ਇਹਦਾ ਕੋਈ ਰਿਲੇਟ ਹੋਏਗਾ ਜਾਂ ਕੋਈ ਚੱਕਰ ਹੋਏਗਾ ਹੋਏਗਾ, ਜਾਂ ਇਹ ਕਿਸੇ ਨੇ ਕਿਹਾ ਸੀਗਾ ਕਿ ਤੇਰੀ ਤਸਵੀਰ ਬਹੁਤ ਅੱਛੀ। ਹਾਂ ਸਹੀ ਗੱਲ, ਔਰ ਇਹ ਜਿਹੜੀ ਤਸਵੀਰ ਆ ਰਾਣੇ ਦੀ, ਅਸੀਂ ਇਸ ਵਿੱਚ ਦਿਖਾਉਂਦੇ ਵੀ ਹਾਂ ਤੁਹਾਨੂੰ, ਇਹ ਉਸ ਦੌਰ ਦੀ ਆ ਜਿਹੜਾ ਫੁੱਲ ਦੌਰ ਹੁੰਦਾ ਬੱਚੇ ਦਾ। ਹਾਂ ਮਤਲਬ ਇੱਕ ਜਵਾਨੀ ਟੈਪ ਤਸਵੀਰ ਬਣਾਵੇ, ਔਰ ਮਹੱਲੇ ਚ ਨਾ ਹੁੰਦਾ ਜਦੋਂ ਪੂਰਾ ਹਿਸਾਬ ਕਿਤਾਬ, ਗੁੱਡੀਆਂ ਡੋਰਾਂ ਗਿੱਛਾਂ, ਮਤਲਬ ਜਦੋਂ ਬੰਦਾ ਬੱਚਾ ਕੋਠੇ ਦੇ ਗੁੱਡੀਆਂ ਉਡਾ ਰਿਹਾ, ਗਿੱਛਾਂ ਖਰੀਦ ਰਿਹਾ, ਗੁੱਡੀਆਂ ਲੈ ਰਿਹਾ, ਹਾਂਜੀ ਉਹੀ ਏਜ ਹੈ। ਹਾਂਜੀ ਹਾਂਜੀ, ਓਕੇ ਸ਼ੋਅ ਵੱਲ ਆਈਏ ਜੀ, ਉਹੀ ਹੈ ਜੀ ਜੀ। ਖੂਬਸੂਰਤ ਰਾਣਾ, ਇਹ ਉਦੋਂ ਹੁੰਦੇ ਸੀ ਫੋਟੋਸ਼ਾਪ ਟਾਈਪ ਜਿਹੜੇ ਬਾਅਦ ਚ ਠੀਕ ਕਰਨ ਵਾਲੇ? ਨਹੀਂ ਨਹੀਂ, ਇਹ ਫਿਰ ਇਸ ਇਹਦੇ ਕੋਲ ਹੈਗਾ ਸੀ ਜਿਹੜਾ ਇਹ ਤਸਵੀਰ, ਇਹ ਮੈਨੂੰ ਲੱਗਦਾ ਨੇ ਹੱਥ ਨਾਲ ਤੈਨੂੰ ਠੀਕ ਕੀਤਾ। ਕਿੰਨੇ ਸਾਲ ਪੁਰਾਣੀ ਆ ਇਹ? ਤਕਰੀਬਨ ਕੋਈ 25 ਸਾਲ ਪੁਰਾਣੀ। 25 ਸਾਲ ਪੁਰਾਣੀ ਹੈ ਹੁਸਨ ਸੇ ਰਾਣਾ ਸਾਹਿਬ, ਯਾਨੀ ਇਸ ਟਾਈਮ ਤੂੰ ਕੋਈ 22 ਦਾ ਲੱਗ ਰਿਹਾ? ਨਹੀਂ 18-19 ਦਾ। ਹਾਂ ਤੇ 25 ਇਹ? ਹਾਂ 47-48-49 ਹਾਂ। ਇਹ ਖਿਆਲੀ ਤਸਵੀਰ ਇਹਨਾਂ ਦੀ? ਨਹੀਂ ਨਹੀਂ ਨਹੀਂ, ਇਹ ਕਿਹੜੇ ਸਟੂਡੀਓ ਦੀ ਆ? ਇਹ ਸ਼ਾਹਰੁਖ ਸਟੂਡੀਓ ਦੀ। ਅੱਛਾ ਜੀ, ਵਾਹ ਵਾਹ ਵਾਹ। ਭਾਜੀ ਹਾਰ ਪਾਇਆ ਹੁੰਦਾ ਹੋਰ ਮੋੜ ਪਾ, ਤੂੰ ਹੁਣ ਪਾ ਦੇ ਇਹਦੀ ਕਿਹੜੀ ਗੱਲ, ਉੱਤੇ ਕਿੱਲੀ ਠੋਕੇ ਹਾਰ ਪਾ ਦੇ, ਇਕਦਮ ਦਿੱਲੀ ਤਬੀਅਤ ਹੋ ਗਈ। ਥੱਲੇ ਗਜਰੇਲਾ ਜਿਹਾ ਲਾ ਕੇ ਉਹਦੇ ਚੋ ਮਗਰਬੱਤੀਆਂ ਲਾ ਲੈ, ਮਗਰਬੱਤੀਆਂ। ਆਹੋ ਰਾਣਾ ਸਾਹਿਬ ਜੀ, ਸਰ ਇਹ ਦੱਸੋ, ਤੈਨੂੰ ਜਹਾਜ਼ ਚ ਬੜਾ ਡਰ ਲੱਗਦਾ ਸੁਣਿਆ ਯਾਰ, ਕੀ ਪ੍ਰੋਬਲਮ ਆ ਤੈਨੂੰ? ਰਸਤੇ ਚ ਨਾ ਹੁਣ ਬੰਦਾ ਗੱਲਾਂ ਸੁਣਾਈ ਜਾ ਰਿਹਾ ਕਿ ਰਾਣਾ ਸਾਹਿਬ ਇਹ ਕੋਈ ਮਸਲਾ ਨੀ ਹੈਗਾ, ਮਾਮਲਾ ਹੀ ਕੋਈ ਨੀ, ਮੈਂ ਬੜੀ ਬੜੀ ਗਲਤ ਫਲੈਟਾਂ ਚ ਬੈਠਾ ਆ ਤੇ ਉੱਥੇ ਟ੍ਰਬਲੈਂਸ ਬਹੁਤ ਜ਼ਿਆਦਾ, ਮੈਂ ਤੇ ਅਮਰੀਕਾ ਉੱਥੇ ਗਿਆ, ਉੱਥੇ ਜਹਾਜ਼ ਤੇ ਬਿਜਲੀਆਂ ਡਿੱਗ ਰਹੀਆਂ, ਇਹਦੇ ਚ ਹੁੰਦਾ ਨਾ ਇੱਕ ਚੱਕਰ, ਇੱਥੇ ਬਿਜਲੀ ਅਸਰ ਨਹੀਂ ਕਰਦੀ, ਆਰ ਪਾਰ ਹੋ ਜਾਂਦੀ ਹੈ, ਇਹ ਹੁਣ ਮੈਨੂੰ ਗੱਲਾਂ ਸੁਣਾ ਰਿਹਾ। ਕਹਿੰਦਾ ਡਰਨਾ ਨਹੀਂ ਚਾਹੀਦਾ, ਕੁਛ ਵੀ ਨਹੀਂ ਹੁੰਦਾ ਯਾਰ, ਇਹ ਤਾਂ ਹਲਕੀ ਫੁਲਕੀ ਗੱਲਬਾਤ ਆ। ਅੱਛਾ ਉਹ ਕਰਾਚੀ ਉਹਨੇ ਐਲਾਨ ਕੀਤਾ ਕਿ ਕਰਾਚੀ ਮੈਂ ਤੇਜ਼ ਹਵਾਏ ਚੱਲ ਰਹੀ ਹੈ ਤੇ ਫਲਾਂਟਿੰਗ, ਮੈਂ ਹੋਰ ਡਰ ਗਿਆ ਕਿ ਤੇਜ਼ ਹਵਾਏ ਚੱਲ ਰਹੀ ਨੇ। ਉਹ ਨਾ ਹੁਣ ਕਰਾਚੀ ਜਾ ਕੇ ਨਾ ਤੇ ਅੱਗੇ ਕਰਾਚੀ ਤੋਂ ਵੀ ਅੱਗੇ ਲੰਘ ਕੇ ਨਾ ਉਹਨੇ ਕਿਤੇ ਟਰਨ ਲੈਣਾ ਸੀਗਾ, ਹਵਾਵਾਂ ਦੇ ਵਿੱਚ ਰਲ ਕੇ ਵਾਪਸ ਆਉਣਾ ਸੀ ਕਰਾਚੀ। ਕਰਾਚੀ ਲੰਘ ਹੈ ਉਹ ਜਨਾਬ ਜਾ ਰਿਹਾ, ਹੁਣ ਉਹਨੇ ਕੱਟ ਮਾਰਨ ਵਾਸਤੇ ਨਾ ਕਿਤੇ ਮਾੜਾ ਜਿਹਾ ਇੰਜ ਕੀਤਾ ਤੇ ਉਹ ਕਿਤੇ ਬਹੁਤਾ ਹੋ ਗਿਆ,
जिले बहुत आया मैंने कहता राणा साहब ये आज कुछ करेगा राणा साहब को रौला है जी। मैं क्या यार ये तो हूं कह रहे हैं बिजलियां डिग पैनिया ने घबराना नहीं चाहिए मेनू बड़ा मसला है मतलब मैं देखो कि फ्लाइट दे इस फोबिया की वजह तो कभी खाना नहीं खादा मैं टेंशन होंगी उस टाइम मैनू तो मैं सोच रहा हूं घड़ी घड़ी नाल दे बंदे कोई मोबाइल देखना टाइम किन्ना गुजर गया है किन्ना रह गया मतलब वक्त नहीं मेरा गुजर रहा। अच्छा एक मिसाल है कई बंदा पहली बार बैठा हो तो चंगे भले भी नाल डराई जाता जी पहली बार बैठा तो डर तो नाल बैठा भाई भाजी पहुंच जाता हूं भाजी पहुंच जाता कोई रौला नहीं थोड़े बार ये दो इंजन होंगे जे खराब हो जाए फिर दूजा चला लेंगे हाँ जी दूजा चला लेंगे अच्छा अच्छा ते जे दूजा भी खराब हो जाए फिर डिग पे अल्लाह को रैम मंगो जी कि गल्ला कर दे अल्लाह अल्लाह ना करे अल्लाह ऐसा ना करे पहली बार सफर कर रहे जी मैं पहली बार कर रहा हूं कुछ भी नहीं होता अच्छा जी हाँ कुछ कर रहा हूं हाय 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 जान ते हर बंदे नु प्यारी है उस संभाषण देने वाले कभी कभी जी उस टाइम नाजरीन साहब लाओ बंदे नु पता होंदा कि मेरे नाल मेरे समेत इस टाइम कम से कम 200-250 बंदा विद पायलट एयर होस्टस ये वो टेक्निकल स्टाफ ये यानी कोई 250-300 बंदा है हाँ, मेरे समेत हाँ, लेकिन कैसी जान की फिक्र होंगी कि बंदे नु सिर्फ ये फिक्र होंगी कि मेरी जान तो नहीं चली जू हाँ, वाह वाह हाँ, कैसी गल है मुंडा मेरे लिए देखी जा रहा है राणा साहब मोहब्बत है तड़ना सबक दसो सर हीरे ने अच्छा जी हां जी ते सब तो वड्डी इन्हां दी खुशकिस्मती है कि तुहाडी टीम च ने गुड थैंक यू क्योंकि मैं हुण देख रहा हुन्ना है कि सजाद साहब कोई जुगत नहीं कर रहा है हाँ। कोई कुछ नहीं कर रहा है इहदा मतलब आ कि ਇਹ ਇਸ ਟਾਈਮ ਅੰਦਰੋਂ ਫੁੱਲ ਰਾਜ਼ੀ ਨੇ ਕਿ ਮੇਰੇ ਬੱਚੇ ਬਹੁਤ ਅੱਗੇ ਨਿਕਲ ਗਏ ਹਾਂ ਮਾਸ਼ਾਅੱਲਾ ਫਰੀਦ ਸਾਹਿਬ ਜਿਹੜੇ ਨੇ ਉਹ ਚਲੇ ਗਏ ਨੇ ਅੱਜ ਪਹਿਲਾ ਦਿਨ ਸੀ ਉਹਨਾਂ ਦਾ PNN ਤੇ ਅੱਛਾ ਵਾਹ ਵਾਹ ਉਹਨਾਂ ਦਾ ਇੱਕ ਪ੍ਰੋਗਰਾਮ ਸ਼ੁਰੂ ਹੋਇਆ ਉਹਦੇ ਵਿੱਚ ਮਾਸ਼ਾਅੱਲਾ ਰੈਪਰ ਸ਼ਾਇਰ ਸਲਮਾਨ ਅਰਸ਼ਦ ਆਫੀਸ਼ੀਅਲ ਤੇ ਜਿਸ ਕੰਮ ਤੇ ਪਿਛਲੇ 20 ਮਿੰਟਾਂ ਤੋਂ ਲੱਗਾ ਨਾ ਉੱਥੇ ਲੱਗਾ ਉਹ ਵੱਡਾ ਫੈਸਲ ਚਲਾ ਗਿਆ ਮੁਜ਼ਾਕਰਾਤ ਫਰੀ ਚਲਾ ਗਿਆ PNN ਦੇ ਇਹਨੂੰ ਵੀ ਭੇਜੋ ਕਿੱਥੇ ਬਾਹਰ ਜਰਾ ਦੋ ਮਿੰਟ ਮੈਂ ਗੱਲ ਕਰਨੀ ਤੁਹਾਡੇ ਨਾਲ ਨਹੀਂ ਨਹੀਂ ਜੁਗਤ ਆਈ ਕੋਈ ਹਾਂਜੀ ਆਈ ਆ ਨੇ ਕਿਹਾ ਬੜਾ ਰਾਣਾ ਜਿਹੜੇ ਬੰਦੇ ਤੁਹਾਡੇ ਕੋਲ ਹੁੰਦੇ ਨੇ ਨਾ ਉਹਨਾਂ ਦੀ ਪੁੱਛ ਹੋਣੀ ਆ ਤੈਨੂੰ ਤੁਸੀਂ ਉਹਨਾਂ ਦਾ ਅਗਰ ਖਿਆਲ ਨਾ ਕਰੋ ਨਹੀਂ ਯਾਰ ਇਸ ਤੋਂ ਅੱਛੀ ਕਿਹੜੀ ਗੱਲ ਹੋ ਸਕਦੀ ਹੈ ਕਿ ਮੈਂ ਮਜ਼ਾਕਰਾ ਚ ਗਿਆ ਰਾਮੇ ਸਾਹਿਬ ਉੱਥੇ ਨੇ ਮੈਨੂੰ ਦੇਖ ਕੇ ਬਹੁਤ ਅੱਛਾ ਲੱਗਾ ਕਿ ਆਖਰ ਅੱਲਾ ਪਾਕ ਨੇ ਇਸ ਜਾਤ ਜਾਨੀ ਆਫੀਸ਼ੀਅਲ ਤੋਂ ਹੀ ਸੁਣੀ ਨਾ ਵਾਹ ਵਾਹ ਅੱਲਾ ਪਾਕ ਨੇ ਉਤੋਂ ਗੱਲਾਂ 'ਚ ਨਜ਼ਰ ਆਉਂਦਾ ਹੈ ਕਿ ਤੁਹਾਡੀ ਭਰਪੂਰ ਸਪੋਰਟ ਜਿੱਦਾਂ ਹੁਣ ਤੁਸੀਂ ਫਰੀਦ ਸਾਹਿਬ ਦੀ ਗੱਲ ਦੱਸ ਰਹੇ ਹੋ ਕਿ ਫਰੀਦ ਸਾਹਿਬ ਵੀ ਚਲੇ ਗਏ ਨੇ ਤੇ ਇਹ ਅੱਲਾ ਪਾਕ ਨੇ ਉਹ ਜਿਹੜਾ ਉਹਨਾਂ ਦੇ ਬੱਚੇ ਰਿਜ਼ਕ ਖਾ ਰਹੇ ਨੇ ਉਹਨਾਂ ਦੇ ਮਾਮਲਾ ਜਿਹੜੇ ਉੱਥੇ ਜਾਣ ਨਾਲ ਸਿੱਧੇ ਹੋਏ ਨੇ ਉਹਦਾ ਕ੍ਰੈਡਿਟ ਦੁਨੀਆਦਾਰੀ ਹਿਸਾਬ ਨਾਲ ਵੀ ਤੁਹਾਨੂੰ ਜਾਂਦਾ ਹੈ ਤੇ ਅੱਲਾ ਪਾਕ ਦੀ ਬਾਰਗਾਹ 'ਚ ਤੇ ਗੱਲ ਹੋਰ ਆ ਨਾ ਫਿਰ ਕਿ ਇੱਕ ਬੰਦਾ ਵਸੀਲਾ ਬਣਿਆ ਕਿਸੇ ਦਾ ਰਿਜ਼ਕ ਵਧਾਉਣ ਦਾ ਦੇਣਾ ਅੱਲਾ ਪਾਕ ਨੇ ਲੇਕਿਨ ਇਹ ਹੈ ਕਿ ਜਿਹੜੇ ਰੱਬ ਦੇ ਵਸੀਲੇ ਬਣਾਏ ਹੋਏ ਆ ਕਿ ਤੁਸੀਂ ਕਿਸੇ ਦੇ ਬਾਰੇ 'ਚ ਅੱਛਾ ਸੋਚਿਆ ਹਾਂ ਅੱਛਾ ਸਭ ਤੋਂ ਅੱਛੀ ਗੱਲ ਦੇਖੋ ਕੀ ਹੈ ਕਿ ਅਗਰ ਇਹ ਵੀ ਨਹੀਂ ਹੋਇਆ ਕਿ ਉਹ ਚਲੇ ਗਏ ਉੱਥੇ ਤੁਸੀਂ ਕਿਹਾ ਬਸ ਠੀਕ ਆ ਹੁਣ ਤੂੰ ਉੱਥੇ ਹੀ ਕਰਨਾ ਤਾਂ ਉੱਥੇ ਹੀ ਕਰ ਨਹੀਂ ਨਹੀਂ ਸਾਨੂੰ ਛੱਡ ਉਹ ਤੁਹਾਡੇ ਚੈਨਲ ਤੇ ਵੀ ਉਸੇ ਤਰ੍ਹਾਂ ਹੀ ਉਹ ਪੂਰੀ ਤਨਖਾਹ ਲੈ ਰਹੇ ਨੇ ਤੁਹਾਡੇ ਕੋਲੋਂ ਤੇ ਆ ਵੀ ਨਹੀਂ ਰਹੇ ਆਏ ਜੀ ਇਹਦਾ ਤੁਹਾਨੂੰ ਸਵਾਬ ਮਿਲੇਗਾ ਤੈਨੂੰ ਲਵਾ ਦਾਂ ਮੇਰੇ ਕੋਲ ਮੁੰਡਾ ਨਹੀਂ ਸ਼ਰਾਜ਼ ਐਡੀਟਰ ਉਹਦਾ ਯੂਟਿਊਬ ਚੈਨਲ ਆ ਉੱਥੇ ਚੈਨਲ ਤੇ ਲਵਾ ਦਾਂ ਤੈਨੂੰ ਇਹ ਰਹਿਣ ਦੇ ਓਏ ਪੀਏ ਜਹਾਜ਼ ਦੇ ਇਲਜ਼ਾਮ ਲਾਇਆ ਹੁੰਦਾ ਸਾਡੇ ਇਲਾਕੇ ਤੇ ਬੰਬਾਰੀ ਕਰ ਗਿਆ ਕੀ ਮੈਨੂੰ ਯੂਟਿਊਬ ਜਹਾਜ਼ ਕਦੋਂ ਬੰਬਾਰੀ ਕਰਦਾ ਹੁੰਦਾ ਯਾਰ
ਉਹਨੇ ਕਿਹਾ ਹੈ ਕਿ ਸਵਾਰੀਆਂ ਵਾਲਾ ਜਹਾਜ਼ ਤੇ ਇਲਜ਼ਾਮ ਲਗਾ ਕੇ ਬੰਬਾਰੀ ਕਰ ਰਿਹਾ। ਰਾਣਾ ਬੱਚਿਆਂ ਤੱਕ ਗੱਲ ਜਾਂਦੀ ਕਿ ਤੁਹਾਡਾ ਪਿਓ ਇਨਸਾਫ਼ ਨਹੀਂ ਸੀ ਕਰਦਾ, ਇਹ ਔਲਾਦਾਂ ਤੱਕ ਭੁਗਤਦੇ ਨੇ ਕਿ ਬੰਦਾ ਜਿਹੜਾ ਹੱਕ ਦੀ ਗੱਲ ਨਹੀਂ ਜਿਹਨੇ ਕੀਤੀ, ਇਹ ਤੇਰੇ ਬੱਚੇ ਪੋਤੇ ਪੜ ਪੋਤੇ ਪੜ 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 ਪੋਤਿਆਂ ਤੱਕ ਤੇਰੀ ਗੱਲ ਜਾਣੀ ਆ, ਦੱਸ ਇਹਨੇ ਜੁਗਤ ਕਿੱਦਾਂ ਦੀ ਕੀਤੀ ਆ, ਜਲਦੀ ਦੱਸ ਦਿਓ। ਦਰਮਿਆਨੀ ਜੀ ਜੁਗਤ ਜਹਾਜ਼ ਬੰਦੇ ਨੇ ਖੱਪ ਪਾਤੀ ਹੁੰਦੀ, ਪੀਆਈਏ ਦਾ ਜਹਾਜ਼ ਸਾਡੇ ਉੱਤੇ ਬੰਬਾਰੀ ਕਰ ਗਿਆ, ਇਹ ਦਰਮਿਆਨੀ ਸੀ, ਦਰਮਿਆਨੀ ਸੀ। ਓਏ ਤੇਰੇ ਸਸੁਰਾਲ ਨੇ ਉਹ ਕਹਿਣਗੇ ਕਿਹੜੇ ਬੰਦੇ ਦੇ ਨਾਲ ਅਸੀਂ ਮੱਥਾ ਲਾ ਬੈਠੇ, 25% ਬਸ ਸੀਗੀ, 75% ਨਹੀਂ ਸੀ ਭਾਜੀ, ਪੰਜੀ ਅੱਜ ਘਰ ਪੈਂਦੀ ਆ, ਇੱਥੋਂ ਥੱਲੇ ਨਹੀਂ ਜਾਣਾ ਹੋਰ, ਰਾਣਾ ਸਾਹਿਬ ਮੇਰੀ ਸੁਣੋ ਗੱਲ, ਯਾਰ ਦੋਸਤ ਇਰਦ ਗਿਰਦ ਰੱਬ ਦੀ ਅਦਾਲਤ ਚ ਪੇਸ਼ ਹੋਣਾ, ਜਿਹਨੇ ਇਨਸਾਫ਼ ਨਹੀਂ ਕੀਤਾ ਦੋਜ਼ਖ ਦੀ ਅੱਗ ਚ ਸੜੇਗਾ। ਫਿੱਕੀ ਸੀ ਜਬ ਤੱਕ ਸੂਰਜ ਚਾਂਦ ਰਹੇਗਾ ਰਾਣਾ ਇਜਾਜ਼ ਤੇਰਾ ਨਾਮ ਰਹੇਗਾ। ਇਹ ਜਿੰਨਾ ਅੱਗੇ ਅੱਗੇ ਹੋ ਕੇ ਤੁਹਾਡਾ ਮੁਹੱਬਤ ਦਾ ਇਜ਼ਹਾਰ ਕਰ ਰਹੇ ਆ ਨਾ, ਇਹ ਹੱਥ ਵਾ ਜੀ, ਹਾਂਜੀ ਭਾਈ, ਇਹ ਤੇ ਤੁਸੀਂ ਰੱਖ ਕੇ ਸੌਦਾ ਵੀ ਵੇਚ ਸਕਦੇ। ਇੱਦਾਂ ਰਾਣਾ ਸਾਹਿਬ ਇਹ ਦੱਸੋ, ਕੋਈ ਥੋੜੀ ਬਹੁਤ ਘਟਾ ਸ਼ਰਮਿੰਦਗੀ ਜਾਂ ਇਸ ਤਰ੍ਹਾਂ ਦੀ ਕੋਈ ਫੀਲਿੰਗ ਆਉਂਦੀ ਜਦੋਂ ਕੋਈ ਬੰਦਾ ਕਹਿੰਦਾ ਯਾਰ ਰੰਗ ਦਾ ਕੰਮ ਕਰਦਾ? ਮਤਲਬ ਇੱਕ ਆਰਟਿਸਟ ਆ, ਕੋਈ ਨਹੀਂ ਨਹੀਂ, ਫਿਰ ਵੀ ਜਿੱਦਾਂ ਤੂੰ ਆਪ ਕਿਹਾ ਮੈਂ ਰੰਗ ਵਾਲਾ, ਜਾਂ ਕੋਈ ਤੈਨੂੰ ਕਹਿ ਦੇਵੇ ਲੋ ਫੀਲ ਕਰਦਾ ਥੋੜਾ ਬਹੁਤ, ਜਾਂ ਕੋਈ ਨਹੀਂ? ਇਹਦੇ ਚ ਕਿਉਂ ਲੋ ਫੀਲ ਕਰਨਾ ਯਾਰ, ਮੇਰਾ ਕਿਚਨ ਚੱਲ ਨਹੀਂ। ਮੈਂ ਵੈਸੇ ਪੁੱਛ ਰਿਹਾ, ਕੁਛ ਲੋਕ ਕਰਨ ਲੱਗ ਪੈਂਦੇ ਨੇ ਨਾ? ਨਹੀਂ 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 ਯਾਰ, ਮੇਰੀ ਮਜ਼ਦੂਰੀ ਹੈ। ਹਾਲੇ ਵੀ ਕਰ ਰਿਹਾ ਤੂੰ? ਅਲਹਮਦੁਲਿਲਾ ਹਾਲੇ ਵੀ ਕਰ ਰਿਹਾ। ਮੈਂ ਵੀ ਦਫ਼ਤਰ ਕੱਲ ਬੰਦਾ ਕੋਈ ਹੋਰ ਲਵਾਇਆ, ਕਿੱਡਾ ਸੋਹਣਾ ਰਹਿਣਾ ਰਾਣਾ ਯਾਦ ਲੱਗਾ ਹੁੰਦਾ ਮੇਰੇ ਦਫ਼ਤਰ ਮੇਰੀਆਂ। ਹਾਂ, 4-5 ਅਲਹਮਦੁਲਿਲਾ ਸਾਈਟਾਂ ਮਿਟੀਆਂ। ਅੱਛਾ ਰਾਣਾ, ਹੁਣ ਤੂੰ ਅੱਗੋਂ ਬੰਦੇ ਰੱਖੇ ਨੇ? ਹਾਂ, 200-250 ਬੰਦੇ ਦੀ ਲੇਬਰ ਹੈ। 200-250 ਸਾਰੇ ਬੰਦੇ ਆ, ਵਿੱਚ ਬਜ਼ੁਰਗ ਵੀ, ਕੋਈ ਬੱਚੇ ਵੀ ਟੈਪ? ਮੇਰੀ ਲੇਬਰ ਤੇ ਵੀ ਨਜ਼ਰ ਰੱਖ ਲਈ। ਯਾਰ ਜੇ ਤੂੰ ਮੇਰੀ ਲੇਬਰ ਦੀ ਤਾਰੀਫ ਕੀਤੀ, ਮੈਂ ਵੀ ਤੇਰੀ ਲੇਬਰ ਦੀ ਤਾਰੀਫ ਕਰਾਂਗਾ, ਮੈਨੂੰ ਲੇਬਰ ਤੇ ਵਹਾ। ਨਹੀਂ ਨਹੀਂ, ਤੂੰ ਜਿਹੜੀ ਲੇਬਰ ਵੇਖਦਾ ਹੈ ਨਾ, ਫਿਰ ਉਹ ਜੱਗ ਵੇਖਦਾ। ਮਜ਼ਦੂਰਾਂ ਦੀ ਲੈਬ? ਹਾਂ, ਸਹੀ ਗੱਲ ਆ, ਤੇ ਜੱਗ ਵਾਲੇ ਮੇਲੇ ਅਸਾਂ। ਠੀਕ ਆ। ਅੱਛਾ ਰਾਣਾ, ਤੂੰ ਆਪ ਵੀ ਕਦੀ ਕੰਮ ਕੀਤਾ ਥੀ? ਮੈਂ ਸਟਾਰਟ, ਹਾਂਜੀ ਸਟਾਰਟ ਇਹ ਹੈ ਕਿ 20 ਸਾਲ ਆਪ ਲੋਕਾਂ ਦੇ ਘਰਾਂ ਕੋਠੀਆਂ, ਲੋਕਾਂ ਦੇ ਘਰਾਂ ਚ, ਫਰਨੀਚਰ ਵਾਲੀਆਂ ਵਰਕਸ਼ਾਪਾਂ ਚ, ਕਾਰਾਂ ਦਾ ਰੰਗ, ਬੱਸਾਂ ਦਾ ਰੰਗ। ਅੱਛਾ, 20 ਸਾਲ ਤੂੰ ਆਪ ਕੀਤਾ? ਹਾਂਜੀ। ਫਿਰ ਤੂੰ ਅੱਗੋ ਯਾਨੀ ਅਲਹਮਦੁਲਿਲਾ, ਅੱਲਾਹ ਪਾਕ ਨੇ। ਤੂੰ ਮੈਨੂੰ ਦੱਸਦਾ ਸੀ ਕਿ ਤੇਰੇ ਕਾਰੀਗਰ ਵੀ ਏਦਾਂ ਹੀ ਕਰਦੇ। ਇੱਕ ਵਾਰੀ ਗੱਲ ਹੋਈ ਸੀ ਨਾ ਕੋਈ, ਮੈਂ ਕਿਹਾ ਯਾਰ ਮੇਰੇ ਕੋਲ ਮੁੰਡਾ ਇੱਕ ਆ ਜਿਹੜਾ 6-7-8 ਮਹੀਨੇ ਪਹਿਲੇ ਰੌਲਾ ਬਣਿਆ ਸੀ, ਤੇ ਉਹਨੇ ਕਿਹਾ ਯਾਰ ਓਏ 60-80 ਲੱਖ ਕਰੋੜ ਰੁਪਇਆ ਕਮਾਉਂਦਾ, ਤੁਹਾਨੂੰ 30,000 ਦਿੰਦਾ। ਤੇ ਉਹ ਬੰਦੇ ਚਲੇ ਗਏ ਸੀ ਵਿੱਚੋਂ। ਰਾਣਾ ਆਇਆ, ਰਾਣਾ ਕਹਿੰਦੇ ਭਾਜੀ ਇਹ ਸਿਰਫ ਇੱਥੇ ਨੀ ਰੌਲਾ, ਮੈਂ ਕਿ ਜਗ੍ਹਾ ਤੇ 8 ਰੰਗ ਵਾਲੇ ਲਾਏ, ਤੇ ਰਾਤ ਨੂੰ ਉਹਨਾਂ ਚੋਂ ਇੱਕ ਕਰੈਕਟਰ ਏਦਾਂ ਦਾ ਨਿਕਲਦਾ। ਉਹ ਕਹਿੰਦਾ ਬਈ ਤੁਹਾਡੇ ਹਿਸਾਬ ਨਾਲ ਉਸਤਾਦ ਨੇ ਕਿੰਨੇ ਪੈਸੇ ਲਿਆ ਹੋਣੇ ਕੋਠੀ ਦੇ? ਉਹਨੇ ਕਿਹਾ ਸਾਡੇ ਹਿਸਾਬ ਨਾਲ 10 ਕੁ ਲੱਖ ਰੁਪਈਆ ਲਿਆਉਣਾ। ਆਪਾਂ ਨੂੰ ਕਿੰਨੇ ਦੇ ਰਿਹਾ? 1400-1400। ਇੰਨੇ ਦਿਨ ਆਪਾਂ ਕੰਮ ਕੀਤਾ, ਯਾਨੀ ਸਾਨੂੰ 1,65,000, ਤੇ ਸਾਰਾ ਕੰਮ ਅਸੀਂ ਕੀਤਾ, ਆਪ 8.5 ਲੱਖ। ਇਹ ਕਰੈਕਟਰ ਹੁੰਦੇ ਆ ਹਰ ਜਗ੍ਹਾ ਤੇ, ਹਰ ਜਗ੍ਹਾ ਹਿਸਾਬ ਲਾਉਂਦੇ ਨੇ, ਹਾਂ ਪੂਰੀ ਕੈਲਕੂਲੇਸ਼ਨ ਕਰਦੇ ਆ, ਹਾਂ ਕਿ ਇਹ ਚੱਕਰ ਚੱਲ ਰਿਹਾ ਜੀ। ਹਾਂਜੀ, ਇਹ ਹਰ ਜਗ੍ਹਾ ਤੇ ਹੁੰਦੇ ਨੇ, ਹਰ ਜਗ੍ਹਾ। ਸਹੀ ਗੱਲ ਹੈ ਸਰ। ਇੱਕ ਤੁਹਾਡਾ ਮੁਲਾਜ਼ਮ ਮੈਨੂੰ ਫੋਨ ਤੇ ਕੱਢ ਕੇ ਦਿਖਾ ਰਿਹਾ, ਆ ਦੇਖ ਤੇਰਾ 7 ਮਹੀਨੇ ਦੇ ਕਿੰਨੇ ਪੈਸੇ ਕਮਾਏ, ਹਾਂ ਕੱਢ ਕੇ ਦਿਖਾ ਰਿਹਾ। ਹਾਂਜੀ ਹਾਂਜੀ ਯਾਰ, ਇਹਦਾ ਕੁਛ ਕਰ ਰਖਰਾਣਾ, ਖੁਦਾ ਦਾ ਨਾ ਇੱਥੇ ਪੈਸੇ ਲਾ ਯਾਰ, ਇਹਨੂੰ ਕੋਈ ਦਵਾਈ ਲੈ ਕੇ ਦੇ ਯਾਰ, ਏਦਾਂ ਦਾ ਨਹੀਂ ਸੀ ਤੈਨੂੰ ਦਿੱਤਾ ਸੀ ਮੈਂ ਤੈਨੂੰ, ਇਹ ਹੈਪੀ ਸੀ, ਹੱਟਾ ਖੁਸ਼। ਕੋਈ 2 ਮਾਈਆਂ ਇਕੱਠੀਆਂ ਕਰਕੇ ਉੱਤੇ ਰਬੜ ਚੜਾਈ ਹੁੰਦੀ, ਮੈਂ ਕਿਹੜੀ ਗੱਲ ਤੈਨੂੰ ਐਸੀ ਕੀਤੀ ਹੈ ਵੀ ਮਤਲਬ ਤੂੰ ਮੇਰੇ ਦੁਆਲੇ ਹੀ ਹੋ ਗਏ ਯਾਰ। 2 ਮਾਈਆਂ ਇਕੱਠੀਆਂ ਕਰਕੇ ਐ ਉੱਤੇ ਰਬੜ ਚੜਾਤੀ ਹੁੰਦੀ, ਤੂੰ ਆ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ, ਤੂੰ ਕਿੱਦਾਂ ਤੇ ਤੂੰ ਕਿੱਦਾਂ। ਪੁਰਾਣੀ ਯੁਗ ਸੀ, ਸਾਰੇ ਭਰਾ ਇਕੱਠੇ ਕਰਕੇ ਰਬੜ ਚੜਾਤੀ ਹੁੰਦੀ, ਬੜੀ ਪੁਰਾਣੀ ਯੁਗ। ਤੂੰ 2 ਮਾਈਆਂ ਕਰ ਲਈਆਂ ਭਰਾ ਕੱਢ ਕੇ,
ਫੈਮਿਲੀ ਦੇ ਖਾਨਦਾਨ ਦੇ ਜਿਹੜੇ ਫਰਦ ਨੇ ਉਹ ਚੇਂਜ ਕਰਕੇ ਤੂੰ ਜੁਗਤ ਨਵੀਂ ਕਰ ਲਈ ਕਿਹੜਾ ਟੈਕਨੀਕਲ ਵਿੱਚ ਕੰਮ ਪਾ ਦਿੰਦਾ ਹਾਂ ਨਾ ਮੈਂ ਜੁਗਤ ਕੀਤੀ ਚਾਰ ਸਾਰੇ ਭਰਾ ਇਕੱਠੇ ਕਰਕੇ ਰਬੜ ਚੜਾਤੀ ਹੁੰਦੀ ਇਹ ਜ਼ਿਆਦਾ ਚੀਜ਼ ਮਾਈਆਂ ਨਾਲੋਂ ਨਹੀਂ ਨਹੀਂ ਮੈਂ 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 ਹੱਕ ਦਾ ਸਾਥ ਦੇਣ ਵਾਲਾ ਹਾਂ ਮੇਰਾ ਮੁੰਡਾ ਕਿਉਂ ਦੇਖ ਰਿਹਾ ਮੇਰੇ ਨਾਲ ਲਓ ਹਾਂਜੀ ਸਰ ਤੁਹਾਡਾ ਵਜੂਦ ਇੰਨਾ ਉਹਦਾ ਹੋਰ ਕਿਸੇ ਪਾਸੇ ਧਿਆਨ ਪਿਆ ਹੀ ਨਹੀਂ ਨਹੀਂ ਮੁਸਲਸਲ ਤੇਰੀ ਗੱਲ ਠੀਕ ਸੀ ਹੁਣ ਮੂੰਹ ਉਹਦਾ ਮੇਰੇ ਨੇੜੇ ਆਈ ਜਾ ਰਿਹਾ ਇਹੋ ਜਿਹੇ ਬੱਚੇ ਨਾ ਘੰਟਾ ਪ੍ਰੋਗਰਾਮ ਚ ਹਾਂਜੀ ਵੇਖਦੇ ਨੇ ਬਾਅਦ ਚ ਪ੍ਰੋਗਰਾਮ ਖਤਮ ਹੋਣ ਤੋਂ ਇੱਕ ਮਿੰਟ ਪਹਿਲੇ ਪਤਾ ਕਰ ਦਿੰਦੇ ਅੱਬੂ ਹਾਂ ਦੱਸ ਦੱਸ ਲੈ ਹੁਣ ਮੈਨੂੰ ਇਹਦੀ ਲੌਜਿਕ ਦੱਸ ਦੇ ਇਹਦੀ ਲੌਜਿਕ ਦੱਸ ਦੇ ਕੀ ਸੀ ਆ ਜਿਹੜੀ ਇਹਨੇ ਗੱਲ ਸਾਜ ਰਿਹਾ ਹਾਸੇ ਲਈ ਕੀਤੀ ਘੰਟੇ ਤੋਂ ਬਾਅਦ ਕਹਿੰਦੇ ਅੱਬੂ ਇਹ ਕੀ ਆ ਯਾਰ ਤੂੰ ਮੰਨਿਆ ਅੱਜ ਕੱਲ ਕੌਨਫੀਡੈਂਟ ਆ ਲੇਕਿਨ ਇਸ ਟਾਈਮ ਤੂੰ ਓਵਰ ਕੌਨਫੀਡੈਂਟ ਆ ਅੱਛਾ ਸੋਰੀ ਆ ਹਾਂ ਬਹੁਤ ਅੱਛਾ ਮਤ ਤੂੰ ਹਰ ਬੰਦੇ ਰਾਜਾ ਜੀ ਹਰ ਬੰਦੇ ਦੀ ਗੱਲ ਨੂੰ ਤੂੰ ਫਿੱਕੀ ਨਾ ਸਾਬਤ ਕਰ ਤੇਰਾ ਇੰਟ ਖੁੱਲਿਆ ਹੈ ਬਹੁਤ ਅੱਛੀ ਗੱਲ ਸੀ ਕਿ ਇਦਾਂ ਦੇ ਬੰਦੇ ਬੈਠੇ ਹੁੰਦੇ ਘੰਟੇ ਬਾਅਦ ਕਹਿੰਦੇ ਅਬੂ ਬਹੁਤ ਅੱਛੀ ਹਾਂ ਯਾਰ ਤੂੰ ਜਿੰਨੇ ਇਤਰਾਜ਼ ਐ ਸਵਾਣ ਮੇਰੇ ਨਾਲ ਕੀਤੇ ਨਾ ਤੂੰ ਕੋਰਟ ਦੀ ਕੱਚ ਪਾੜ ਲੈਣੀ ਇਧਰ ਹੱਥ ਕਰ ਕਰਕੇ ਯਕੀਨ ਕਰ ਸਰ ਫਿਰ ਇਦਾਂ ਸਾਡਾ ਚਲੋ ਇਹ ਰਾਣਾ ਜਾ ਤੇਰੇ ਕਹਿਣ ਤੇ ਜੋ ਮਰਜ਼ੀ ਕਹੀ ਜਾਵੇ ਹੁਣ ਬੱਲੇ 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 ਸਭ ਤੋਂ ਅੱਗੇ ਤੇਰਾ ਭਰਾ ਹੱਸਦਾ ਨਜ਼ਰ ਆਏਗਾ ਤੈਨੂੰ ਬੱਲੇ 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 ਮੈਂ ਹਿੱਕ ਤੇ ਹਾਸਾ ਖਾਵਾਂਗਾ ਇਹਦੇ ਅੱਗੇ ਖਲੋ ਕੇ ਤੁਹਾਡੇ ਆ 5.5 ਲਾਫਟਰ ਦਾ ਹੁਣ ਜ਼ਿਹਨ ਚ ਰੱਖਣਾ ਵਾ ਹਾਂ ਬਿਲਕੁਲ ਇਦਾਂ ਹੀ ਹੈ ਇਹ ਤੇ ਚਲੋ ਹਾਂ ਬਈ ਉਹ ਜਿਹੜੀ ਮੱਛੀ ਪੱਥਰ ਚੱਟ ਕੇ ਨਹੀਂ ਆਂਦੀ ਉੱਤੇ ਛੁਰੀ ਤੇਜ਼ ਕੀਤੀ ਵਾਹ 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 ਯਾਰ ਯਾਰ ਇਹ ਅੱਛੀ ਬਾਤ ਹੈ ਕਸਮ ਸੇ ਵੈਰੀ ਗੁੱਡ ਤੁਹਾਡੇ ਜਿਹੜੇ ਮੈਂ ਮਤਲਬ ਕਿ ਇਹ ਸਭ ਕੁਝ ਮੋਬਾਈਲ ਤੇ ਦੇਖਿਆ ਮੈਂ ਸਾਹਮਣੇ ਨਹੀਂ ਦੇਖਿਆ ਮੇਰੀ ਖਾਹਿਸ਼ ਹੈ ਕਿ ਜਿੱਦਾਂ ਨਾ ਮੁਸ਼ਾਇਰੇ ਚ ਸ਼ੇਰ ਸੁਣਾਉਂਦੇ ਨੇ ਕੋਈ ਇੱਕ ਅੱਧਾ ਕੋਈ ਕੰਮ ਐਸਾ ਤਾਂ ਕਿ ਮੈਨੂੰ ਤੇ ਤੂੰ ਆ ਜਾ ਸਾਡੇ ਸਾਹਮਣੇ ਕਿੰਨੇ ਜਣੇ ਬੈਠੇ ਹੁੰਦੇ ਸਾਡੇ ਦੋਸਤ ਅੱਛਾ ਇਦਾਂ ਹੀ ਆਏ ਹੁੰਦੇ ਆ ਨਹੀਂ ਮਤਲਬ ਅੱਜ ਵੀ ਤਾਂ ਕੋਈ ਇੱਕ ਅੱਧਾ ਯਾਦ ਕੁਛ ਹੋਵੇ ਕੁਛ ਵੀ ਯਾਦ ਹੈਗਾ ਹਾਂ ਕੁਛ ਵੀ ਕੁਛ ਵੀ ਸੁਣਾ ਬਈ ਕੋਈ ਟੈਕਨੀਕਲ ਜਿਹਾ ਜਿਹੜਾ ਸੁਣਾ ਹਾਂ ਹਾਂ ਇਸ ਵਾਰੀ ਵਾਲਾ ਭਾਵੇਂ ਸੁਣਾ ਦੇ ਹਾਂ ਹਾਂ ਆ ਸੁਣੀ ਜਰਾ ਤੂੰ ਦੇਖਣਾ ਕਰਦਾ ਕੀ ਹੈ ਹਾਂ ਬਾਂਗੇ ਦਹਰ ਹੈ ਇਹ ਮਨਾਦੀ ਕੇ ਛੱਲੀ ਲੀਜੀਏ ਛੱਲੀ ਵੇਚ ਰਿਹਾ ਕਰੈਕਟਰ ਬਾਂਗੇ ਦਹਲ ਹੈ ਇਹ ਮਨਾਦੀ ਕੇ ਛੱਲੀ ਲੀਜੀਏ ਹੈ ਬਹੁਤ ਉਮਦਾ ਔਰ ਕਰਾਰੀ ਇਹ ਛੱਲੀ ਲੀਜੀਏ ਬਾਰਾਂ ਮਸਾਲੋਂ ਕੇ ਮੁਰੱਕਬਾਤ ਹੈ ਸ਼ਾਮਿਲ ਇਸਮੇ ਕਿਆ ਕਹਿੰਦੇ ਇਫਜ਼ੇ ਪਾਪੋਸ਼ੇ ਕਦੀਮਾ ਸੇ ਜਲਦੀ ਲੀਜੀਏ ਠਹਿਰ ਜਾ ਇਫਜ਼ੇ ਪਾਪੋਸ਼ਾ ਬਦਲੇ ਚ ਪਾਪੋਸ਼ ਜੁੱਤੀ ਮਤਲਬ ਕਦੀਮਾ ਪੁਰਾਣੇ ਜੋਗਰਾਂ ਤੋਂ ਪੁਰਾਣੀਆਂ ਜੁੱਤੀਆਂ ਸਗੀਰੇ ਕਦੀਮਾ ਮੈਂ ਨਮਕ ਕੋ ਵੇਚਤਾ ਹੂੰ ਨਮਕ ਹਰਾਮੀ ਕੇ ਬਦਲੇ ਵਾਹ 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 ਮੈਂ ਪੁੱਛਤਾ ਹੂੰ ਬੱਗੇ ਬਰਖੁਰਦਾਰੋਂ ਕਾ ਕਿਆ ਕਰੋਗੀ ਬਿੱਲੋ ਬੱਗੇ ਬਿੱਲੀ ਆ ਜੀ ਮੈਂ ਪੁੱਛਤਾ ਹੂੰ ਬੱਗੇ ਬਰਖੁਰਦਾਰੋਂ ਕਾ ਕਿਆ ਕਰੋਗੀ ਗੋਰੇ ਲੜਕੋਂ ਕੀ ਜਾਨਿਬ ਹੈ ਜ਼ਿਹਨ ਦੋਸ਼ੀਜ਼ਾ ਕਾ ਵਾਹ ਪੋਸ਼ਾਕ ਸਿਆ ਤਲੇ ਦਹਿਕਤਾ ਇੱਕ ਆਤਿਸ਼ ਕਦਾ ਹੈ ਕਾਲੀ ਕੁੜਤੀ ਦੇ ਥੱਲੇ ਆਤਿਸ਼ ਕਦਾ ਬੇਵਜ੍ਹਾ ਹੀ ਜਲ ਰਹਾ ਹੈ ਬਾਲਨ ਦੁਸ਼ੀਜ਼ਾ ਕਾ ਔਰ ਊਂਟੋ ਵਾਲੇ ਚਲੇ ਜਾਏਂਗੇ ਯੇ ਤੰਬੀਹ ਕੀ ਥੀ ਊਂਟੋ ਵਾਲੇ ਟੁੱਟ ਜਾਣਗੇ ਊਂਟੋ ਵਾਲੇ ਚਲੇ ਜਾਏਂਗੇ ਯੇ ਤੰਬੀਹ ਕੀ ਥੀ ਹੋਏ ਤਸਾਦ ਮੇ ਕਾਰਾਂ ਦੇਖ ਕੇ ਚਲਨ ਦੋਸ਼ੀਜ਼ਾ ਕਾ ਓ ਹੋ ਹੋ ਵਾਹ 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 ਤੁਸੀਂ ਇਹ ਦੇਖੋ ਇਹ ਉਹ ਕੰਮ ਆ ਜਿਹਦੀ ਮੈਂ ਟੈਕਨੀਕਲੀ ਤਾਰੀਫ ਕੀਤੀ ਹੈ ਕਿ ਹੁਣ ਯਾਰ ਇੱਕ ਮਤਲਬ ਕਿ ਗਾਣਾ ਆ ਉਹਨੂੰ ਏਡੀ ਸਕੀਲ ਤੇ ਦਕੀਕ ਉਰਦੂ ਚ ਲੈ ਕੇ ਆਉਣਾ ਵਾਹ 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 ਵਜ਼ਨ ਪੂਰਾ ਰੱਖਣਾ ਵਾਹ ਵਾਹ ਯਾਰ ਇਹ ਤੁਹਾਡਾ ਕਮਾਲ ਆ ਖੁਦਾ ਦੀ ਕਸਮ ਬਾਰ ਤੇ ਤੁਸੀਂ ਹੀ ਇਹਦੇ ਮੌਜਦ ਆ ਵਾਹ ਵਾਹ ਕੋਈ ਇਹ ਹਮੇਸ਼ਾ ਤੁਹਾਡੇ ਨਾਮ ਹੀ ਰਹੇਗਾ ਸਜਾਦ ਜਾਨੀ ਆਫੀਸ਼ੀਅਲ ਦੇ ਨਾਮ ਰਹੇਗਾ ਅੱਛਾ ਇਹ ਇੱਕ ਐਸਾ ਕੰਮ ਆ ਜਿਹਦੀ ਕਾਪੀ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਬੈਠੇ ਤੈਨੂੰ ਯਾਦ ਹੈ ਇਸ ਵਾਰੀ ਵਾਲਾ ਹਾਂਜੀ ਸੁਣਾ ਸੁਣਾ ਯਾਰ
ਉਹਦੇ ਨਾਲ ਮੁਹੱਬਤ ਇੰਜ ਕਰਨੀ ਮੈਨੂੰ ਸਿੱਧਾ ਹੀ ਆਉਂਦਾ ਅੱਛਾ ਹਾਂਜੀ ਉਹਦੇ ਨਾਲ ਮੁਹੱਬਤ ਇੰਜ ਕਰਨੀ ਕਿ ਹੀਰ ਰਾਂਝੇ ਦਾ ਕਿੱਸਾ ਰਿਪੀਟ ਹੋਵੇ ਵਾਹ ਵਾਹ ਉਹ ਰਿਪੀਟ ਓਕੇ ਜਦ ਆਵੇ ਉਹਦੇ ਨਾਂ ਦਾ ਮਜਮੂਨ ਮੇਰੇ ਹੱਥ ਚ ਐਕਸਟਰਾ ਸ਼ੀਟ ਹੋਵੇ ਕਿ ਸਾਲਿਆਂ ਨੇ ਮੈਨੂੰ ਬਹੁਤ ਵਜਾਇਆ ਵਾਹ ਵਾਹ ਸੱਸ ਨੇ ਵੀ ਮੇਰੇ ਤੇ ਤਵੀਤ ਤੇ ਪਾਇਆ ਫਿਰ ਵੀ ਸਹੁਰਿਆਂ ਦੇ ਘਰ ਹੀ ਰਹਿਣਾ ਵਾ ਤੇ ਸਭ ਨੂੰ ਇਹ ਗੱਲ ਕਹਿਣਾ ਵਾ ਮੇਰੇ ਵਰਗਾ ਨਾ ਕੋਈ ਬਸੀਟ ਹੋਵੇ ਹੀਰ ਰਾਂਝੇ ਦਾ ਕਿੱਸਾ ਰਿਪੀਟ ਆਜ਼ਮ ਸਾਨੂੰ ਕਹਿ ਰਿਹਾ ਮਖਮਲ ਤੋ ਆਮਦੇ ਰੁਜੂ ਗੁਲਾਬ ਕੀ ਤਰ੍ਹਾਂ ਇਹ ਕਮਬਖਤ ਹੈ ਮੈਂ ਨਾਦਾਨ ਹੂੰ ਵਾਹ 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 ਹਾਂਜੀ ਰਾਣਾ ਸਾਹਿਬ ਕਿਸ ਕਰਫ ਸੇ ਗੁਜ਼ਰਤਾ ਹੈ ਇੱਕ ਲਾਈਨ ਲਿਖਣੀ ਕਿਉਂਕਿ ਕਿਤਨੀ ਤਕਲੀਫ ਯੇ ਉਠਾਤਾ ਹੈ ਮਤਲਬ ਕਿ ਜਿਹੜਾ ਸ਼ੇਰ ਕਹਿਣਾ ਹੈ ਨਾ ਜੀ ਇਹ ਏਦਾਂ ਹੀ ਹੁੰਦਾ ਹੈ ਕਿ ਜਿੱਦਾਂ ਕਿਸੇ ਚੀਜ਼ ਨੂੰ ਜਿੱਦਾਂ ਔਰਤ ਬੱਚੇ ਨੂੰ ਜਨਮ ਦਿੰਦੀ ਹੈ ਇੱਕ ਸ਼ਾਇਰ ਉਨੀ ਤਕਲੀਫ ਚੋਂ ਨਿਕਲ ਕੇ ਸ਼ੇਰ ਨੂੰ ਜਨਮ ਦਿੰਦਾ ਹੈ ਇਦਾਂ ਹੀ ਨਹੀਂ ਮੈਂ ਵੀ ਰਾਤ ਕੋ ਚਾਰ ਪੰਜ ਬੱਚੋ ਕੋ ਜਨਮ ਦੇ ਦੇ ਹਲੋ ਮਤਲਬ ਸ਼ੇਰ ਲਿਖ ਲੇਤਾ ਹੈ ਮਤਲਬ ਲਾਈਨਾਂ ਸ਼ੇਰ ਲਿਖ ਲੇਤਾ ਨਾ ਆਪ ਆਪਨੇ ਮਿਸਾਲ ਦੀ ਹੈ ਤਾਂ ਉਹ ਉਸ ਕੋ ਬਤਾ ਰਹਾ ਨਾ ਆਹੋ ਵੀ ਇਹ ਇਨਕਾ ਇੱਕ ਸ਼ੇਰ ਥਾ ਮਾਸੀ ਦਾ ਕੁੰਡ ਚੁੱਕਿਆ ਕੋਈ ਚੂਚੇ ਦੀ ਮੁੱਛ ਮਾਈਆ ਕੋਈ ਚੂਚੇ ਦੀ ਮੁੱਛ ਮਾਈਆ ਅੱਖੀਆਂ ਤਰਸ ਗਈਆਂ ਮੇਰੇ ਕਮਲੇ ਜੇ ਮਾਹੀ ਵਾਹ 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 ਇਹ ਆਵਾਜ਼ ਕਿਸ ਤਰ੍ਹਾਂ ਆਪਕੋ ਆਮਦ ਹੋਤੀ ਹੈ ਇਹ ਕਿਬਲਾ ਬੜੀ ਬੜੇ ਰੂਹੋ ਤਸ਼ੱਦਦ ਮੇ ਜਾਣਾ ਪੜਤਾ ਰੂਹੋ ਤਸ਼ੱਦਦ ਮੇ ਜਾਣਾ ਪੜਤਾ ਕਭੀ ਐਸਾ ਹੋਇਆ ਕਿ ਆਪ ਕੋ ਬਹੁਤ ਸੋਚਾ ਹੋ ਲੇਕਿਨ ਕੋਈ ਦਿਮਾਗ ਮੇ ਨਾ ਬਾਤ ਆਈ ਹੋ ਅਕਸਰ ਐਸੇ ਹੋਤਾ ਹੈ ਆਮ ਦੇ ਰੁਜੂ ਮੇ ਜਾਤੇ ਹੈ ਵੈਸੇ ਹੀ ਵਾਪਸ ਆ ਜਾਤੇ ਉਹਨਾਂ ਪੈਰ ਹਾਂਜੀ ਆਮ ਦੇ ਰੁਜੂ ਆਮ ਦੇ ਰੁਜੂ ਮੇ ਜਾਤੇ ਹਾਂਜੀ ਨਹੀਂ ਦਾੜੀ ਲੱਗੀ ਤੇ ਆ ਗਿਆ ਅੱਛਾ ਅੱਛਾ ਮਾਸ਼ਾ ਅੱਲਾ ਕਿਹਾ ਮੈਂ ਕਿਹਾ ਆਮ ਦੇ ਰੁਜੂ ਕਹਿੰਦੇ ਹਾਂਜੀ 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 ਬਸ ਉਹ ਗਏ ਨੇ ਕੰਮ ਤੇ ਨਹੀਂ ਦਾੜੀ ਲੱਗਦੀ ਵਾਪਸ ਗੈਰਤਮੰਦ ਆਦਮੀ ਹੈ ਨਾ ਇਹ ਤੇ ਇਹਨੂੰ ਮੈਂ ਆਪ ਕਿਹਾ ਕਿ ਯਾਰ ਤੇਰੇ ਕੋ ਐਸਾ ਕਰੈਕਟਰ ਆ ਕਿ ਸ਼ਾਇਰੀ ਭਾਵੇਂ ਇਹਦੇ ਕੋ ਤੂੰ ਸੁਬਹ 8 ਵਜੇ ਤੋਂ ਨਾ ਸ਼ਾਮ 8 ਵਜੇ ਤੱਕ ਕਰਾਈ ਜਾ ਇਹਨੇ ਬੋਲੀ ਜਾਣਾ ਤੇ ਲੇਕਿਨ ਮੈਨੂੰ ਇਹ ਵੀ ਪਤਾ ਸੀ ਰਾਣੇ ਦਾ ਕਿ ਰਾਣੇ ਨੇ ਸੋਚਣਾ ਨਹੀਂ ਸ਼ਾਇਰੀ ਇੱਧਰ ਹੋ ਰਹੀ ਹੈ ਯੈਸ ਮੈਂ ਇਹ ਵੀ ਮੈਨੂੰ ਪਤਾ ਸੀ ਕਿਉਂਕਿ ਮੈਨੂੰ ਇਹਦਾ ਪਤਾ ਚੰਗੀ ਤਰ੍ਹਾਂ ਯੈਸ ਤੇ ਹਾਲਾਂਕਿ ਮੈਨੂੰ ਮੈਂ ਆਪ ਮਜ਼ਾ ਲੈਣਾ ਸੀ ਰਾਜੇ ਦਾ ਇਸ ਤੋਂ ਮੈਂ ਕਹਿ ਸੀ ਕਿ ਸ਼ੁਰੂ ਕਰ ਕੋਈ ਫਰਕ ਨਹੀਂ ਪੈਣਾ ਲੇਕਿਨ ਉਹਦੀ ਆਪਣੀ ਇੱਕ ਥਿੰਕਿੰਗ ਸੋਚ ਆ ਕਿ ਨਹੀਂ ਲੇਕਿਨ ਹੁਣ ਤੇ ਅਸੀਂ ਸੋਹਣਾ ਕਹਿਣਾ ਰਾਜਾ ਸਾਹਿਬ ਅੱਜ ਕੱਲ੍ਹ ਜੋ ਸੂਰਤ ਹਾਲ ਚੱਲ ਰਹੀ ਆ ਗੱਲ ਇਹ ਹੈ ਕਿ ਇੱਕ ਮਸ਼ੂਕ ਤੇ ਇੱਕ ਆਸ਼ਕ ਜੀ ਕੰਡੇ ਉੱਤੇ ਮਹਿਰਮਾ ਯਾਨੀ ਜਿਹੜਾ ਸੂਆ ਕੰਡਾ ਹੁੰਦਾ ਉੱਥੇ ਤੁਰੇ ਜਾ ਰਹੇ ਨੇ ਤੇ ਮਸ਼ੂਕ ਦਾ ਪੈਰ ਤਿਲਕਿਆ ਤੇ ਉਹ ਨਹਿਰ ਚ ਜਾ ਪਈ ਵਾਹ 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 ਉੱਤੋਂ ਸਰਦੀ ਆ ਉੱਤੋਂ ਵਿਛੜੀ ਆ ਉੱਤੋਂ ਵਿਚ ਡਿੱਗ ਪਈ ਆ ਤੇ ਆਸ਼ਕ ਮਾੜੀ ਟੈ ਤੇ ਪਾਣੀ ਠੰਡਾ ਹਾਏ ਹਾਏ ਆਸ਼ਕ ਖਾਨ ਸਾਹਿਬ ਆ ਸਰਦੀ ਤੋਂ ਬਹੁਤ ਡਰਦਾ ਤੇ ਪਾਣੀ ਠੰਡਾ ਤੇ ਮਸ਼ੂਕ ਵਿੱਚ ਕਹਿ ਰਹੀ ਆ ਬਚਾ ਮੈਨੂੰ ਬਚਾ ਮੈਨੂੰ ਤੇ ਉੱਥੇ ਖਲੋ ਕੇ ਉਹ ਸ਼ਾਇਰੀ ਕਰ ਰਿਹਾ ਕਿ ਵੀ ਇਸ ਸਿਚੁਏਸ਼ਨ ਤੇ ਮੈਂ ਹੁਣ ਕੀ ਕਰਾਂ ਉਹਨੂੰ ਤਸੱਲੀ ਦੇ ਰਿਹਾ ਕਿ ਟੈਨਸ਼ਨ ਨਾ ਲੈ ਮੈਂ ਕੁਛ ਕਰਦਾ ਮੈਂ ਕੁਛ ਸ਼ਾਇਰੀ ਦੇ ਵਿੱਚ ਪੇਸ਼ ਕਰੋ ਜ਼ਰਾ ਆਹ ਹਾ ਹਾ
ਉਹ ਢਾੜੀ ਡਿੱਗਿਆ ਹੋਇਆ ਵਿੱਚ ਨਹੀਂ ਨਹੀਂ ਮਸ਼ੂਕ ਡਿੱਗੀ ਹੋਈ ਹੈ ਢਾੜੀ ਬਾਹਰ ਕੱਢ ਨਹੀਂ ਰਿਹਾ ਮੈਨੂੰ ਬਚਾ ਹਾਂ ਤੇ ਉਹਨੂੰ ਤਸੱਲੀ ਦੇ ਰਿਹਾ ਹਾਂ ਠੀਕ ਹੈ ਨਾਲ ਆਪਣੇ ਆਪ ਨੂੰ ਵੀ ਦੇ ਰਿਹਾ ਤੇ ਜਾਣਾ ਵੀ ਨਹੀਂ ਬਚਾਉਣ ਪਾਣੀ ਠੰਡਾ ਵਾ ਵਾਹ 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 ਜੀ ਬੜੀ ਠੰਡੀ ਜੀ ਸਿਚੁਏਸ਼ਨ ਆ ਜੀ ਜੀ ਆਹ ਹਾ ਹਾ ਕਿ ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ ਡਿੱਗੀ ਸ਼ੈ ਤੇਰੀ ਨਾ ਮੇਰੀ ਹਾਏ ਹਾਏ ਤੇ ਢਾੜੀ ਨਾ ਹੁੰਦਾ ਤੇ ਛਾਲ ਕੱਢ ਮਾਰਦਾ ਢਾੜੀ ਨਾ ਹੁੰਦਾ ਤੇ ਛਾਲ ਕੱਢ ਮਾਰਦਾ ਜੇ ਤੂੰ ਢਾੜਾ ਨਹਾਉਂਦੀ ਤੇ ਡਿੱਗੀ ਕਾਹਦੀ ਨਿਆਣੇ ਤੈਨੂੰ ਡੁੱਬੀ ਨੂੰ ਲਓ ਜੀ ਇਸ ਗੱਲ ਤੇ ਫਰੀਦ ਨੇ ਮਰਨਾ ਜੇ ਤੇ ਤਰ ਲੈਂਦੀ ਬਾਹਰ ਆ ਜਾਂਦੀ ਆਪੇ ਤਰ ਲੈਂਦੀ ਬਾਹਰ ਆ ਜਾਂਦੀ ਮੇਰੇ ਕਲੇਜੇ ਹੱਥਾਂ ਪਾਉਂਦੀ ਤੇ ਸਹੀ ਬਟਨ ਟੁੱਟਦੇ ਟੁੱਟ ਜਾਂਦੇ ਜਦੋਂ ਡਿੱਗੀ ਸੀ ਮੈਂ ਉਧਰੋਂ ਨਿਕਲ ਕੇ ਅੱਗੇ ਖਲੋਂਦਾ ਯਾਰ ਮੈਂ ਉਧਰੋਂ ਨਿਕਲ ਕੇ ਅੱਗੇ ਖਲੋਂਦਾ ਉਸ ਰਿਆਜ਼ ਦੀ ਕਸਮ ਖਾ ਕੇ ਕਹਿੰਦਾ ਉਸ ਰਿਆਜ਼ ਦੀ ਖਾਨ ਸਾਹਿਬ ਜੋ ਰਿਆਜ਼ ਕਰਦੇ ਆ ਉਸ ਰਿਆਜ਼ ਦੀ ਕਸਮ ਖਾ ਕੇ ਮੈਂ ਕਹਿੰਦਾ ਤੂੰ ਪਾਣੀ ਚ ਡਿੱਗੀ ਆ ਮੇਰੀ ਨੀ ਲੱਗਦੀ ਉਸ ਰਿਆਜ਼ ਦੀ ਕਸਮ ਖਾ ਕੇ ਮੈਂ ਕਹਿੰਦਾ ਉਸ ਰਿਆਜ਼ ਦੀ ਕਸਮ ਨੀ ਖਾਨਾ ਜਿਹੜਾ ਮੈਂ ਕਰਦਾ ਔਖੀ ਸੌਖੀ ਹੌਲਾ ਕਿਸੇ ਬੂਟੇ ਨੂੰ ਹੱਥ ਪਾ ਲਾ ਔਖੀ ਸੌਖੀ ਹੋਲਾ ਕਿਸੇ ਬੂਟੇ ਨੂੰ ਹੱਥ ਪਾ ਲਾ ਜੇ ਸਾਰੀ ਭਿੱਜ ਗਈ ਆ ਤੇ ਫਿਰ ਨਾ ਲਾ ਤੂੰ ਬਾਹਰ ਕੋਈ ਨੀ ਆਉਣਾ ਮੈਂ ਅੰਦਰ ਆਉਣ ਜੋਗਾ ਨਹੀਂ ਤੂੰ ਬਾਹਰ ਕੋਈ ਨੀ ਆਉਣਾ ਮੈਂ ਅੰਦਰ ਆਉਣ ਜੋਗਾ ਨਹੀਂ ਫੈਸਲਾ ਕੌਣ ਕਰਾਵੇਗਾ ਜਾਂ ਤੈਨੂੰ ਮੇਰੇ ਵੱਲੋਂ ਆਜ਼ਾਦੀਆਂ ਮੈਨੂੰ ਤੇਰੇ ਵੱਲੋਂ ਹਵਾਵਾਂ ਧੋਤੀ ਬੰਨਣਾ ਧਾਰੀ ਨਹੀਂ ਨਿਮੀ ਨਿਮੀ ਛਾਂ ਦੇ ਥੱਲੇ ਪੋਲੀ ਪੋਲੀ ਫੁੱਗ ਪੈਂਦੀ ਨਿਮੀ ਨਿਮੀ ਛਾਂ ਦੇ ਥੱਲੇ ਪੋਲੀ ਪੋਲੀ ਫੁੱਗ ਪੈਂਦੀ ਜੇ ਝਾਤੀ ਮਾਰਾਂ ਪਿੱਛੇ ਨੂੰ ਪਛਗਾੜਾ ਤੇਰਾ ਅਗੜਾੜਾ ਰਹਿੰਦਾ ਮੈਨੂੰ ਗੱਲਾਂ ਸੁਣਾ ਰਿਹਾ ਜਵਾਬੇ ਕਾਹਦੀ ਮੁਹੱਬਤ ਨਹੀਂ ਹਾਂ ਕਿ ਪਾਣੀ ਜਵਾਬੇ ਪਾਣੀ ਜਵਾਬੇ ਪਾਣੀ ਉਹਨੇ ਇਹ ਹਾਕ ਸੁਣੀ ਹੈ ਸਾਰੀ ਹਾਂ ਉਹ ਕਹਿੰਦੀ ਵੀ ਨਸੀਬਾਂ ਸੜਦੀ ਕਾਹਨੂੰ ਡਿੱਗਦੀ ਨਸੀਬਾਂ ਸੜਦੀ ਕਾਹਨੂੰ ਡਿੱਗਦੀ ਤੇਰੇ ਸੁਰ ਵਰਗੀ ਮੁਟਿਆਰ ਸੀ ਤੂੰ ਰੋੜਨ ਤੇ ਮਜਬੂਰ ਹੈ ਵੇ ਮੁਲਾਕਾਤ ਦਾ ਬਹਾਨਾ ਹੀ ਸਹੀ ਛਾਲ ਤਾਂ ਮਾਰ ਸਾਈਆਂ ਤੂੰ ਲੰਘ ਜਾਣਾ ਮੰਮੀ ਲੰਘ ਜਾਣਾ ਹਿਜਰ ਸ਼ੁਰੂ ਹੋ ਗਿਆ ਹਿਜਰ ਤੂੰ ਇਧਰੋਂ ਲੰਘ ਜਾਣਾ ਤੇ ਅਸੀਂ ਤਾਂ ਇੱਥੇ ਤੱਕ ਇੰਨੀ ਨੀ ਡੁੱਬ ਚੁੱਕੀ ਅੱਛਾ ਅੱਛਾ ਤੂੰ ਲੰਘ ਜਾਣਾ ਮੰਮੀ ਲੰਘ ਜਾਣਾ ਵੇ ਡੱਕੇ ਦੋਵਾਂ ਦੇ ਇੱਕੋ ਜੇ ਡੱਕੇ ਤੂੰ ਐ ਨੂੰ ਜਾਂਦਾ ਰਾਹੀਆਂ ਮੈਂ ਰੁੜਦੀ ਜਾਂਦੀ ਰਾਹੀਆਂ ਤੇ ਰਹੀ ਦੁਨੀਆਂ ਤੱਕ ਮਿਲਦੇ ਰਵਾਂਗੇ ਜੇ ਅੱਗੇ ਪਾਣੀ ਦੇ ਦਰਵਾਜ਼ੇ ਲੱਗੇ ਵੀ ਅਗਰ ਕੋਈ ਚੀਜ਼ ਆ ਗਈ ਮੈਂ ਉਹਨੂੰ ਫੜ ਕੇ ਰੁਕ ਜਾਂਦੀ ਮਤਲਬ ਕਿ ਅਗਰ ਕੋਈ ਮੈਨੂੰ ਸਪੋਰਟ ਮਿਲ ਗਈ ਲੋਕਾਂ ਸਾਹਮਣੇ ਤੈਨੂੰ ਮਿਲਦੀ ਸੋਟੇ ਖਾਂਦੀ ਲੋਕਾਂ ਸਾਹਮਣੇ ਤੈਨੂੰ ਮਿਲਦੀ ਸੋਟੇ ਖਾਂਦੀ ਵੇ ਤੂੰ ਢਾੜੀ ਨਿਕਲਿਆ ਮੈਂ ਪਾਣੀ ਚ ਗੋਤੇ ਖਾਂਦੀ ਵੇ ਤੈਨੂੰ ਗੋਤੇ ਦਾ ਵਾਸਤਾ ਹੀ ਵੇ ਗੋਤਾ ਲਿਆ ਬਚਾ ਲਾ ਵਾਜੀ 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 ਵਾਹ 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 ਅੱਛਾ ਜੀ ਆਖਰ ਤੇ ਨਾ
राजा जी पश्तो च शेर सुनानी है, दो लैना सिर्फ। हाय दगरोड़ की उल्फत में दुश्मना ने कतल दा लिहाज कर दिया। अच्छा। ते पशु खाड़ा आर्डर लाउंदा नमुखिता किदो वजू। ते रोड़ा पछकौने दा मेरे घर विच पुटे आ वेड़े दे विच डिगल्स पलोची। दे जा सारा कोचा पख पले जमा गुला लैके सौंदी हां। मतलब आ के तेरी याद दे जड़े पैंदे आ। लै भाई भावे मैनू कसम है पछतो नहीं होंदी पर गुला लफज कोई नहीं होना पछतो। लै पख पले पाला गुला पख पले जमा दा हवा दा बुला मेरी याद नू छेड़दा जमा पुछ को दी के। अच्छा सवालिया निशान जमा पुछ को दी के क्वेश्चन क्वेश्चन स्कूली दे स्कूली के आ दागा पिस्तला ना एडी तू समझ के मैं मारी हां। अच्छा कोई होर लैंग्वेज तनु दी बादल बरसते हैं कि मेरी आंखों से अश्क बार वो लम्हे क्रास हो गए और चश्मदीद में वही ख्वाब मेरे महवे रूह रूह बसे हुए हैं। मैं लू लू में पूंगे उगाड़ता हूं ये कलमे हैं कि तेरे हाथ नक्श तराशते हैं कलमे और रक्स में वो दोस्त अक्सर जुल्फे बहम करता है जहां पे परचमे यार के वो गाढ़े सिंह मुझे चुपते रहते हैं। गाढ़े सिंह मुझे चुपते रहते हैं और बादलों की गज से मेरे आशियां को कभी डरने था। बादलों की गर्ज से मेरे आशियाने को कभी डरना था वो अगर थोड़ा सा भी कम होता तो ये गम होता। लहद में उतरना है नथी मेरा तो बड़ा पप्पू का बज रहा है। लहद में उतरना है चलो पहले सीढ़ियां उतरते हैं। लहद में उतरना था चलो पहले सीढ़ियां उतरते हैं ये बुलबुलों के शौक पालना कहीं पे कीमतें ज्या हो जाए। पुंगरों पे बैठी बुलबुले जब आशियाने को चले इसको आसान लो समझ कर लेते केड़ियां छवां पुंगर दी होंदी पत्ते। हां जो भी चीजें पुंगरती है उस पे बैठ के मुझे आवाज दे वहशत की वो दश्त याद है। तेरे सहन में ही गाढ़ा था तेरे कमरे से ही निकला था वो यार बैठा था यार के साये में मैं जुल्फ को देखते देखते उधर ही कलमे दोस्त के साथ बैठा रख से प्यार हुआ हुआ था वो यार था वो बरहम था वो जुल्फ था के कराश था तलवारे यार की नजर से वो निकले कतरे के लहू बन के मेरे आंगन में बिखरे हुए हैं वो जो शाम मेरे सहन में सुबह से ठहरी हुई है उस रात की परसों से इंतजार में हूं वो पत्थर पत्थर ला के उठता है ये धुआं तेरे घर से कहां से चला है। बड़ा फ्रेम पाजी बड़ा। ओए हो लो जी नाज़रीन मैं तुम्हें गल दसना सच्ची हूं इस तो पहले जिन्ना भी काम से ना वह सारा एक एक्ट सी शोखी सी राणा साहब ना राजे ना जिन्ना वह सारा एक सी कि टी टाइम डाउन ना हो ना हो तुम कहो कि राणे को बैठा ना तो इतने लिया था इंटरव्यू टाइप जहा शुरू हो गया इस तो मैं नहीं समझा कि ये राणा मां राजा मैं टीम का हिस्सा समझा टी टाइम शुगर ला रहे हूं मैं तुम दसदा आखिरी एक दो मिनट जेडे सर राणा जाज साहब जेडे ना इन्हों एफ एम मैं शो किया तुम जानते हो सारा कुछ यह ना मेरी कमिस्ट्री रलती है बड़ा मजेदार सिस्टम सारा ठीक है नहीं राजा साहब मैं अक्सर शो क्या वा कि भाई राजा सुभान अल्लाह असी शायरी सारी करते हैं लेकिन जिन्ना इन्हें बोलिया ना
ਇਹਦੇ ਚ ਮਾਈਕਰੋ ਸੈਕਿੰਡਸ ਦਾ ਜਾਂ ਜਿਹੜਾ ਦਿਮਾਗ ਤੋਂ ਜ਼ੁਬਾਨ ਤੇ ਆਉਣ ਦਾ ਕਿੰਨਾ ਕੁ ਟਾਈਮ ਹੋਏਗਾ? ਦਿਮਾਗ ਚੋਂ ਜ਼ੁਬਾਨ ਤੇ ਆਉਂਦਾ ਕਿੰਨਾ ਕੁ ਟਾਈਮ? ਮਾਈਕਰੋ ਸੈਕਿੰਡ ਵੀ ਘੱਟ ਸ਼ਾਇਦ। ਇਹ ਉਹ ਨਜ਼ੂਲ ਹੋ ਰਿਹਾ ਸੀ ਨਜ਼ੂਲ ਕਿ ਇਹਦੇ ਚ ਸਭ ਤੋਂ ਵੱਡੀ ਗੱਲ ਮੂੰਹ ਚੋਂ ਲਫ਼ਜ਼ ਔਰ ਨਾਲ ਕੈਲਕੂਲੇਟ ਹੋ ਰਿਹਾ ਸੀ ਕਿ ਰਿਕਾਰਡਿੰਗ ਹੋ ਰਹੀ ਹੈ ਕੋਈ ਵਲਗਰ ਲਫ਼ਜ਼ ਨਾ ਨਿਕਲ ਜਾਵੇ, ਇਹ ਵੀ ਨਾਲ ਕੈਲਕੂਲੇਟ ਹੋ ਰਿਹਾ ਸੀ, ਇਹ ਵੀ ਦਿਮਾਗ ਲੜ ਰਿਹਾ ਨਾਲ ਕੈਲਕੂਲੇਟ ਕਰ ਰਿਹਾ ਇੰਜ ਆਮਦ ਆਈ ਹੈ ਇੰਜ ਜ਼ੁਬਾਨ ਇੱਥੋਂ ਇੱਥੇ ਆਉਣ ਦੇ ਦਰਮਿਆਨ ਚ ਸੈਂਸਰ ਲੱਗੇ ਨੇ ਜਿਹੜੇ ਉਹਨੂੰ ਇਹ ਵੀ ਦੱਸ ਰਹੇ ਨੇ ਮਾਈਕਰੋ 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 ਸੈਕਿੰਡ ਚ ਕਿ ਇਹ ਲਫ਼ਜ਼ ਨਹੀਂ ਕਹਿਣਾ, ਇਹ ਲਫ਼ਜ਼ ਨਹੀਂ ਕਹਿਣਾ, ਇਹ ਲਫ਼ਜ਼ ਨਹੀਂ ਕਹਿਣਾ। ਸੁਭਾਨ ਅੱਲਾਹ ਸੁਭਾਨ ਅੱਲਾਹ ਸੁਭਾਨ ਅੱਲਾਹ। ਔਰ ਮੈਂ ਤੁਹਾਨੂੰ ਚੈਲੰਜ ਕਰਕੇ ਕਹਿ ਦਿੰਦਾ, ਚੈਲੰਜ ਕਰਕੇ ਫਰੀਦ ਵੀ ਸ਼ਾਇਰੀ ਕਰ ਲੈਂਦਾ, ਫਰੀਦ ਫੈਨ ਆ, ਮਤਲਬ ਫਰੀਦ ਕਹਿ ਲੋ ਕਿ ਇਹਦੇ ਨਾਲ ਵੇਖ ਕੇ ਫਰੀਦ ਨੇ ਸ਼ੁਰੂ ਕੀਤਾ ਸਿਸਟਮ, ਲੇਕਿਨ ਗੱਲ ਇਹ ਆ ਕਿ ਇਹਦੇ ਕੋਲ ਇਹ ਸ਼ੁਰੂ ਹੋ ਗਿਆ, ਇਹ ਹੁਣ ਸ਼ੁਰੂ ਹੋ ਰਿਹਾ ਸੀ ਗਰਮ ਯਾਨੀ ਤਾਪ ਰਿਹਾ ਸੀ, ਉਸ ਤੋਂ ਬਾਅਦ ਸੁਬਾ ਤੱਕ ਲੱਗਾ ਰਹਿਣਾ ਸੀ ਅਸੀਂ ਮੈਂ ਤੇ ਇਹ ਚੌਵੀ ਚੌਵੀ ਘੰਟੇ ਬੈਠੇ, ਰੋਟੀ ਵੀ ਖਾ ਰਹੇ ਸਾਰਾ ਕੁਛ, ਕਮਰੇ ਚ ਅਸੀਂ ਦੋ ਦੋ ਤਿੰਨ ਤਿੰਨ ਦਿਨ ਵੀ ਰਹੇ ਕੰਮ ਕਰਦੇ, ਉਸਤਾਦ ਜੀ ਅੱਜ ਬਹਿ ਗਏ ਨਾ ਤੇ ਅਸੀਂ ਥੱਕ ਕੇ ਅੱਕ ਕੇ ਜਾਂ ਕੰਟੈਂਟ ਖਤਮ ਹੋ ਕੇ ਨੀ ਹਟੇ, ਥੱਕ ਕੇ ਹਟੇ ਆ, ਸ਼ਾਇਰੀ ਉੱਥੇ ਚੱਲ ਰਹੀ। ਔਰ ਮੇਰਾ ਕੀ ਕੰਮ ਹੁੰਦਾ ਸੀ ਕਿ ਮੇਰਾ ਕੰਮ ਆ ਕਿ ਇਹਦੀ ਇੱਕ ਰੱਸੀ ਮੈਂ ਫੜੀ ਨਾ, ਹੁਣ ਜਿੱਦਾਂ ਮੈਂ ਪਹਿਲੇ ਉਹਦਾ ਦੱਸਿਆ, ਹੁਣ ਮੈਨੂੰ ਪਤਾ ਲੱਗ ਗਿਆ ਜਿਹੜਾ ਉਹਦਾ ਦੱਸ ਰਿਹਾ ਨਾ, ਇਹਨੇ ਪੂਰਾ ਇੱਕ ਬਣ ਲਿਆ ਵਾ ਅਲਫਾਜ਼, ਹੁਣ ਮੈਂ ਇਹਨੂੰ ਚੇਂਜ ਮਾਰਨਾ ਕਿ ਅੱਛਾ ਜਿਹੜੀ ਵਿੱਚ ਡੁੱਬੀ ਆ ਉਹ ਕੀ ਕਹਿ ਰਹੀ ਹੈ, ਕਿਉਂਕਿ ਸਕ੍ਰਿਪਟ ਚੇਂਜ ਹੋਣਾ ਨਾ, ਤੇ ਉਹ ਅੱਛਾ ਹੁਣ ਉਹ ਦੋਵੇਂ ਉੱਥੇ ਖਲੋਤੇ ਨੇ, ਇੱਕ ਬਾਬਾ ਆ ਗਿਆ, ਉਹਨੇ ਕਿਹਾ ਓਏ ਲਾਂਤੀਆ ਤੇਰੀ ਬੇਬੁੱਢੀ ਵਿੱਚ ਡਿੱਗੀ ਆ, ਤੇ ਹੁਣ ਬਾਬਾ ਸ਼ਾਇਰੀ ਚ ਕਿੱਦਾਂ ਉਹਨਾਂ ਨੂੰ ਕਹਿ ਰਿਹਾ, ਹੁਣ ਮੈਂ ਟੌਪਿਕ ਚੇਂਜ ਕਰਤਾ, ਠੀਕ ਆ, ਅੱਗੋ ਇੱਕ ਹੋਰ ਬੰਦਾ ਆ ਗਿਆ, ਯਾਨੀ ਇਹਨੂੰ ਉਹ ਖੜਾਈ ਜਿਹੜਾ ਇਹਨੇ ਲਜਾਈ ਜਿਹੜਾ ਅੱਗੇ ਸਟੋਰੀ ਲੈ ਕੇ ਤੇ ਗੱਲ ਇਹ ਹੈ ਕਿ ਸ਼ਾਇਰੀ ਅਸੀਂ ਜਿਹੜੀ ਸਾਡੀ ਸ਼ਾਇਰੀ ਹੈ ਨਾ, ਇਹ ਪਹਿਲੇ ਸੋਚਦੇ ਨੇ ਲਿਖਦੇ ਨੇ, ਉਸ ਤੋਂ ਬਾਅਦ ਲਿਖ ਕੇ ਉਹਨੂੰ ਜਾਂਚ ਪੜਤਾਲ ਕਾਫੀਆ ਰਦੀਫ ਜੇ ਵੋ ਸਾਰਾ ਕੁਛ ਕਰਦੇ ਨੇ। ਇਹ ਜੋ ਕਰ ਰਿਹਾ ਸੀ ਨਾ, ਇਹ ਸਿਰਫ ਇੱਕ ਅਨਹੋਨੀ ਆ, ਮੈਂ ਤੁਹਾਨੂੰ ਸਹੀ ਦੱਸਾਂ, ਸ਼ਾਇਰ ਵੀ ਜਿਹੜੇ ਹੁੰਦੇ ਉਹਨਾਂ ਨੂੰ ਆਮਦ ਹੁੰਦੀ ਨਾ, ਲੇਕਿਨ ਉਹ ਲਿਖਦੇ ਨੇ ਵੀ ਇਹ ਵਜ਼ਨ ਮੇ ਨਹੀਂ ਹੈ, ਇਹ ਦੇਖੀਏਗਾ ਮੋਹਤਰਮ ਮੇਰੀ ਸਲਾਹ ਕਰਦੇ, ਇਹ ਬਤਾਏ ਇਹ ਗਨੂਦਗੀ ਲਫ਼ਜ਼ ਠੀਕ ਲੱਗ ਰਿਹਾ ਹੈ, ਨਹੀਂ ਇਹ ਜੋ ਕਹਿ ਰਿਹਾ ਸੀ ਇੰਜ ਆ ਰਿਹਾ, ਕਿੰਨਾ ਕੁ ਸਪੇਸ ਲੱਗਦੀ ਹੋਏਗੀ ਕਿ ਦਿਮਾਗ 'ਚ ਆਮਦ ਆ ਰਹੀ ਲਫ਼ਜ਼, ਔਰ ਮੈਂ ਤੁਹਾਨੂੰ ਦੱਸਾਂ ਕਈ ਇਹਦੇ ਲਫ਼ਜ਼ ਐਸੇ ਵੀ ਮੂੰਹ ਨਿਕਲਦੇ ਜਿਹੜੇ ਦਿਮਾਗ ਤੇ ਜ਼ੁਬਾਨ 'ਚ ਇਕੱਠੇ ਇੱਕ ਟਾਈਮ ਆਉਂਦੇ ਨੇ, ਯਾਨੀ ਇੰਜ ਆਇਆ ਤੇ ਉਹ ਜ਼ੁਬਾਨ ਤੇ ਵੀ ਇਹ ਨਾਲ, ਔਰ ਉਸ ਦੌਰਾਨ ਉਹ ਕੈਲਕੂਲੇਟ ਕਰਦਾ ਕਿ ਵਲਗਰ ਲਫ਼ਜ਼ ਨਹੀਂ ਨਿਕਾਲਾ, ਕਿ ਵਲਗਰ ਸਾਰੇ ਹੀ ਅਸੀਂ ਤੁਹਾਨੂੰ ਪਤਾ ਹੁਣ ਤੇ ਲੱਗ ਹੀ ਗਿਆ ਮੈਂ ਗਾਲਾਂ ਵੀ ਕੱਢਦਾ ਸਾਰਾ ਕੁਛ ਕਰਦਾ ਸਾਰੇ ਹੀ ਇਸ ਤਰ੍ਹਾਂ, ਲੇਕਿਨ ਇਹਦੇ ਬਾਵਜੂਦ ਜਿਹੜਾ ਇਹ ਵਿੱਚ ਕੰਟਰੋਲ ਕਰਦਾ ਨਾ ਥੋੜੀ ਥੋੜੀ ਜ਼ੁਬਾਨ ਦੀ, ਉਹ ਕੈਲਕੂਲੇਟ ਹੋ ਰਹੇ ਹੁੰਦੇ ਲਫ਼ਜ਼, ਉਹ ਕੈਲਕੂਲੇਟ ਹੋ ਰਹੇ ਹੁੰਦੇ ਤੇ ਸ਼ੁਰੂ, ਤੇ ਇਸ ਤੋਂ ਰਾਜਾ ਇਸ ਕੈਟਾਗਰੀ ਚ ਨਹੀਂ ਹੁੰਦਾ ਕਿ ਅਗਰ ਇੱਕ ਬੰਦਾ ਸ਼ਾਇਰੀ ਲਿਖ ਕੇ ਬਹੁਤ ਅੱਛੀ ਕਰ ਰਿਹਾ ਜਿੱਦਾਂ ਰਾਣਾ ਸਾਹਿਬ, ਰਾਜਾ ਉਸ ਕੈਟਾਗਰੀ ਚ ਨਹੀਂ, ਉਸ ਚੜ੍ਹਦੇ ਨਹੀਂ, ਰਾਜਾ ਇਕੱਲਾ ਹੀ ਆ, ਸਮਝ ਆ ਰਹੀ ਨਾ, ਔਰ ਮੈਂ ਰਾਣੇ ਨੂੰ ਕਿਹਾ ਮੈਂ ਕਿਹਾ ਯਾਰ ਰਾਣਾ ਸਾਡਾ ਵੀ ਦਿਲ ਕਰਦਾ ਸੀ ਇਹਨੂੰ ਸੁਣੀਏ ਤੇ ਤੂੰ ਇਹਨਾਂ ਕਰਿਆ ਕਰ, ਲੇਕਿਨ ਰਾਣਾ ਮੈਂ ਫਿਰ ਤੁਹਾਡੇ ਸਾਹਮਣੇ ਰਿਕੁਐਸਟ ਕਰਦਾ ਕਿ ਭੈਣ ਇਹ ਵੀ ਮੇਰਾ ਵੀਰ ਆ, ਤੂੰ ਵੀ ਮੇਰਾ ਭਰਾ ਵਾ, ਬਲਕਿ ਸਾਨੂੰ ਬੁਲਾ ਲਿਆ ਕਰ ਅਸੀਂ ਨਾਲ ਕਿਤੇ, ਚਲੋ ਰੋਜ਼ ਨਹੀਂ ਹਫ਼ਤੇ ਚ ਨਹੀਂ ਮਹੀਨੇ ਚ ਇੱਕ ਕਰ ਲਿਆ ਕਰ ਯਾਰ, ਅਸੀਂ ਇਹਨਾਂ ਨੂੰ ਵੀ ਲਾਇਆ ਕਰਾਂਗੇ, ਇਹ ਅੱਛੀ ਗੱਲ ਹੈ, ਮਤਲਬ ਮੈਂ ਇਹਨਾਂ ਨੂੰ ਵੀ ਲਾਇਆ ਕਰਾਂਗਾ, ਇਹ ਆਪਣੀ ਤਿਆਰੀ ਕਰਕੇ ਇੱਕ ਸ਼ੋ ਮੁਸ਼ਾਇਰੇ ਦਾ ਤੂੰ ਸਾਡਾ ਕਰ ਲਿਆ, ਨਾਲ ਰਾਜਨ ਲਾਇਆ ਕਰ ਸਾਡੇ ਕੋਲ ਉੱਥੇ ਸੈੱਟ ਤੇ ਕਰ ਲਿਆ ਕਰਾਂਗੇ, ਹਾਂ ਯਾਰ ਇਹਦਾ ਮੈਂ ਇਹ ਕਹਿ ਰਿਹਾ ਇਹ ਐਡੀਟਿੰਗ ਕਰ ਰਿਹਾ ਸਾਰਾ ਕੁਛ ਕਰ ਰਿਹਾ, ਇਹਦਾ ਪਤਾ ਲੱਗਣਾ ਚਾਹੀਦਾ ਕਿ ਰਾਜਾ ਹੈ ਕੀ, ਮੈਂ ਅਕਸਰ ਕਹਿੰਦਾ ਹੁੰਦਾ ਕਿ ਰਾਜਾ ਜਿੰਨਾ ਵੀ ਤੁਸੀਂ ਮੀਨਾ ਫਲਾਣਾ ਜੇ ਵੋ, ਮੈਂ ਵੀ ਕਾਲਾਂ ਰਾਣੇ ਨਾਲ ਕੀਤੀਆਂ, ਰਾਣੇ ਨੇ ਬੇਸਿਕਲੀ ਸੱਚੀ ਤੁਹਾਨੂੰ ਗੱਲ ਦੱਸਾਂ, ਰਾਣਾ ਇਜਾਜ਼ ਵੀ ਤੁਸੀਂ 25-30% ਜਾਣਦੇ ਉਹਨੂੰ, ਤੁਸੀਂ ਕਦੀ ਜਦੋਂ ਇਹ ਕੈਜੂਅਲ ਬੈਠਾ ਹੁੰਦਾ ਨਾ, ਕਿਉਂਕਿ ਇਸ ਟਾਈਮ ਸੂਰਤ ਹਾਲੇ ਆ ਸਾਨੂੰ ਫੂਕ ਫੂਕ ਕੇ ਲਫ਼ਜ਼ ਕਹਿਣੇ ਪੈਂਦੇ ਨੇ, ਲੇਕਿਨ ਅਗਰ ਉਹ ਫੂਕ ਫੂਕ ਵਾਲੇ ਨਾ ਨਾ ਕੰਮ ਹੋਵੇ ਤੇ ਤੁਸੀਂ ਪਾਗਲ ਹੋ ਜਾਏ ਦੇਖ ਕੇ, ਕੋਈ ਇਹ ਰਾਣਾ ਜਾਤ ਸੀ ਇਹਦੇ ਬੰਦ ਕਿਉਂ ਸੀ ਇੰਨੇ ਸਾਲ, ਯਾਨੀ ਤੁਸੀਂ ਇਹਨੂੰ ਇਕੱਲੇ ਨੂੰ ਪਰਸਨਲ ਗੱਲ ਸੁਣੋਗੇ ਨਾ ਜਦੋਂ ਗੱਲ ਸੁਣਾਉਂਦਾ ਕਿ ਓਏ ਬਾਬਾ ਮੈਂ ਤੈਨੂੰ ਦੱਸਦਾ ਇਹਦਾ ਹੁਣ ਸਟਾਈਲ ਕੀ ਹੁੰਦਾ, ਕਦੇ ਨੀ ਦੇਖਿਆ ਹੋਏਗਾ ਤੁਸੀਂ, ਹੁਣ ਗੱਲ ਸੁਣਾ ਰਿਹਾ ਬਾਬਾ ਜੀ ਹੈ, ਹੁਣ ਇਹਨੇ ਆਪਣੇ ਆਪ ਨੂੰ ਕੀ ਕਹਿਣਾ, ਰਾਣਾ ਜਾਦ ਨਹੀਂ ਕਹਿਣਾ, ਰਾਣਾ ਸਾਹਿਬ, ਠੀਕ ਹੈ, ਇਹ ਬੰਦਾ ਆਇਆ ਉਹਨੇ ਆ ਕੇ ਕਿਹਾ ਰਾਣਾ ਸਾਹਿਬ ਕੌਣ ਨੇ, ਮੈਂ ਕਿਹਾ ਜੀ ਮੈਂ, ਯਾਨੀ ਇਹਦੀ ਇੱਕ ਇੱਕ ਲਫ਼ਜ਼ ਤੇ ਬਾਡੀ ਲੈਂਗੁਏਜ ਇੰਜ ਹੁੰਦੀ ਹੈ ਪੂਰੀ, ਜਿਹੜੀ ਤੁਸੀਂ ਵੀਡੀਓ ਚ ਦੇਖੀ ਨੀ ਕਦੀ, ਇਹ ਜੈਨੂਅਨ ਤੁਹਾਨੂੰ ਕਹਿ ਰਿਹਾ, ਤੇ ਉਹ ਤੇ ਰਾਜਾ ਵੀ ਇੱਦਾਂ ਹੀ ਆ, ਕੰਮ ਜਿੰਨਾ ਵੀ ਕਰ ਰਹੇ ਬੜਾ ਅੱਛਾ ਕਰ ਰਹੇ ਹੋ ਤੁਸੀਂ, ਨੋ ਡਾਊਟ ਬੜਾ ਅੱਛਾ, ਲੇਕਿਨ ਤੁਸੀਂ ਬਹੁਤ ਅੱਛਾ ਕਰ ਸਕਦੇ ਹੋ
राणा साहब तुहाडे को एक बॉडी लैंग्वेज आ, तुहाडे को एक स्टाइल आ गल सुनाउण दा, यानी राजा मैं तुहानूं कहिंदा राणा गल सुना कोई यार, एक तरह का वाक्य होया सी। हुण इह नहीं मैनूं पता कि कैमरे अगे उन्ना कंफर्ट होगा जिदा एक कमरे च हुंदा बैठा, फिर विच कोई गल भी निकले, पंजाबी लोग हां असीं खुले लफ्ज विच थोड़ा बहुत गल भी निकल गई, समझ रहे हो ना, थोड़ी माड़ी मोटी मतलब कोई हासे च गाल भी मूंह थोड़ी जी निकल गई, जिहड़ी एवें सपोर्टिंग गाल हुंदी है किसी नूं, इक किते किसी नूं कढ़न वाली गाल हुंदी है, इक लाइन च सपोर्टिंग गाल हुंदी है जिहड़ी किसी नूं नहीं कढ़ी दी, इक फिकरा बनाउण लई असीं किन्ने पंजाबी लोग, ठीक है ना, एवें विखाओ ओह तेरी हुण किसे नहीं कढ़ी, लेकिन लाइन बनाउण लई सपोर्टिंग गाल, इह नवां मैं इक टर्म देती तुहानूं, ठीक है जी। ਉਹ ਤੁਸੀਂ ਕਿਤੇ ਰਾਣੇ ਨੂੰ ਦੇਖ ਲਓ, ਆਹ ਕੱਲ ਪਰਸੋਂ ਮੈਂ ਸ਼ੋਅ ਅਪਲੋਡ ਕੀਤਾ ਸੀ ਜਿਹੜਾ ਆਊਟਡੋਰ ਕੀਤਾ ਬਾਹਰ ਅਸੀਂ, ਉਹਦੇ ਚ ਜਿਹੜੀ ਮੈਂ ਸਟਾਰਟ ਤੇ ਗੱਲ ਸ਼ੁਰੂ ਕੀਤੀ ਨਾ ਪਹਿਲੀ ਉਹ ਰਾਣੇ ਦੀ ਸੀ, ਤੇ ਮੈਂ ਰਾਣੇ ਦਾ ਨਾਂ ਨਹੀਂ ਲਿਆ, ਲੇਕਿਨ ਮੈਂ ਇੱਕ ਕਿੱਸਾ ਸੁਣਿਆ ਸੀ, ਬਲੌਕ ਵਾਲੀ, ਠੀਕ ਹੈ, ਤੇ ਉਹ ਬਹੁਤ ਪੁਰਾਣੀ 20-25 ਸਾਲ ਪੁਰਾਣੀ, ਮੈਂ ਅੱਗੇ ਵੀ ਸੁਣੀ ਆ, ਲੇਕਿਨ ਉਧਰ ਨੇ ਜਦੋਂ ਨਵੇਂ ਰਾਣਾ ਉਹ ਗੱਲ ਸੁਣਾ ਰਹੇ ਆ, ਉਹ ਜਿਹੜੀ ਬੰਦੀ ਦੀ ਇੱਕ ਬਚਪਨ 18-20 ਸਾਲ ਦੀਆਂ ਨਦਾਨੀਆਂ ਉਹਦੇ ਚ, ਤੇ ਫਿਰ ਸਰ ਮੈਂ ਤੁਹਾਨੂੰ ਜੈਨੂਇਨ ਗੱਲ ਕਹਿ ਰਿਹਾ ਨਾਜ਼ਰੀਨ ਕਿ ਕਦੀ ਮੈਨੂੰ ਮੌਕਾ ਮਿਲਿਆ ਨਾ, ਮੈਂ ਇਹਨੂੰ ਜਾਂ ਤੇ ਰਿਕਾਰਡ ਕਰਾਂਗਾ ਚੋਰੀ ਅੰਦਰ ਬਹਿ ਕੇ ਕਰਾਉਣਾ ਸੁਣਾ, ਉਹਦੇ ਚੋਂ ਫਿਰ ਅਗਰ ਇਹਨੇ ਜੋ ਵੀ ਕਹੇਗਾ ਉਹਨੂੰ ਮੈਂ ਥੋੜਾ ਐਡਿਟ ਕਰ ਦਾਂਗਾ ਜੋ ਤੇ ਬੀਪ ਲਾ ਦਾਂਗਾ, ਤੁਸੀਂ ਉਹ ਰਾਣਾ ਜਹਾਜ਼ ਜ਼ਿੰਦਗੀ ਚ ਨਹੀਂ ਵੇਖਿਆ ਹੋਣਾ, ਜਾਓ ਮੈਂ ਤੁਹਾਨੂੰ ਕਹਿਤਾ, ਮੈਂ ਤੁਹਾਨੂੰ ਸੱਚੀ ਕਹਿ ਰਿਹਾ ਬਈ, ਇੱਕ ਬੰਦੇ ਨੇ ਅਸੀਂ ਐਫ ਐਮ ਤੇ ਸ਼ੋਅ ਕਰ ਰਹੇ, ਇੱਕ ਬੰਦੇ ਨੇ ਨਾਰਮਲ ਜੀ ਗੱਲ ਕੀਤੀ, ਮੈਂ ਅੱਜ ਸ਼ੋਅ ਦੇਖ ਰਿਹਾ ਤਾਂ ਮੈਨੂੰ ਕਿਸੇ ਨੇ ਲਿੰਕ ਭੇਜਿਆ, ਗੱਲ ਤੋਰਨੀ ਸਾਦੀ ਫਿੱਕੀ ਜੀ ਗੱਲ ਦੇ ਅੱਜ ਫੜਾ ਕੇ ਇਹਨੂੰ ਰਾਣਾ ਇਹਨੂੰ ਲੈ ਜਾ, ਜਾਣ ਹੀ ਨਹੀਂ ਛੱਡੂਗਾ ਉਹਦੀ ਗੱਲ ਚ ਹੈ ਵੀ ਕੁਛ ਨਹੀਂ। ਹੁਣ ਐਫ ਐਮ ਤੇ ਸ਼ੋਅ ਕਰ ਰਹੇ 2 ਘੰਟੇ ਦਾ ਸ਼ੋਅ ਤੇ ਮੁਸਲਸਲ ਬੋਲਣਾ ਵਾ, ਕਮਰਸ਼ਲ ਨਹੀਂ ਸੀ ਹੁੰਦੀ ਸਾਡੇ ਸ਼ੋਅ ਚ, ਫਿਰ 2 ਘੰਟੇ ਤੋਂ ਬਾਅਦ ਲੋਕੀ ਕਹਿੰਦੇ ਸੀ ਭਾਜੀ ਸਾਡੇ ਵਾਰੀ ਨਹੀਂ ਆਉਂਦੀ, 3 ਘੰਟੇ ਦਾ ਹੋ ਗਿਆ ਸਰ, 3 ਘੰਟੇ ਇਹ ਸਾਹਮਣੇ ਬੈਠਾ ਮੈਂ ਇੱਧਰ ਬੈਠਾ ਵਿਦਆਊਟ ਕਮਰਸ਼ਲ ਸਿਰਫ ਬੋਲ ਰਹੇ ਅਸੀਂ, ਤੇ ਉਹਦੇ ਚ ਕੀ ਹੁੰਦਾ ਸੀ ਕਿ ਇੱਕ ਮੈਂ ਜਿਹੜੀ ਹੁਣ ਤੁਹਾਨੂੰ ਗੱਲ ਦੱਸ ਰਿਹਾ, ਬੰਦੇ ਨੇ ਕਿਹਾ ਜੀ ਸਾਲਗਿਰਾ ਤੇ ਉਜਰੀ ਪਕਾਈ ਹੁੰਦੀ, ਇਹਨੂੰ ਜੁਗਤ ਮਾਰੀ, ਇਹ ਕਰੈਕਟਰ ਫੜ ਲਈ ਇਹਨੇ ਗੱਲ, ਉਹ ਸਾਲਗਿਰਾ ਦੇ, ਤੇ ਹੁਣ ਅੱਗੋਂ ਉਹਦੀ ਡਿਟੇਲ ਚ ਚਲਾ ਗਿਆ ਕਿ ਸਾਲਗਿਰਾ ਵਾ ਲੋਕੀ ਨਵੇਂ ਕੱਪੜੇ ਪਾਏ ਤੇ ਉਜਰੀ ਦੇ ਰਿਹਾ, ਭਾਜੀ ਉਜਰੀ ਖਾਓ, ਇੱਧਰ ਚਲਾ ਗਿਆ ਵੀ ਉਜਰੀ ਹੁਣ ਕਿੱਦਾਂ ਵਰਤਾ ਰਿਹਾ, ਕਿੱਦਾਂ ਦੀ ਦੇਗ ਪੱਕੀ ਹੋਏਗੀ, ਕਹਿੰਦਾ ਮੈਨੂੰ ਦੇਸ਼ ਕਾ ਨਜ਼ਰ ਆ ਰਿਹਾ ਉਜਰੀ, ਯਾਨੀ ਇੰਨੇ ਭਾਜੀ 20 ਮਿੰਟ ਉਜਰੀ ਨੀ ਛੱਡੀ, ਮੈਂ ਕਹਾਂ ਰਾਣਾ ਏਡੀ ਤੇ ਨਹੀਂ ਕੋਈ ਗੱਲ ਹੈਗੀ, ਤੇ ਅੱਗੋਂ ਹੋਰ ਹੱਸੇ ਮੈਨੂੰ ਖਜਾਈ ਜਾ ਰਿਹਾ ਸਰ, ਉਹ ਜਿਹੜੇ ਸ਼ੋਅ ਸੀ ਨਾ ਉਹ ਕੁਛ ਹੋਰ ਹੀ ਲੈਵਲ ਸੀ ਉਹਨਾਂ ਦਾ, ਉਹ ਇੰਜ ਲੱਗਦਾ ਸੀ ਅਸੀਂ ਇਸ ਦੁਨੀਆਂ ਤੋਂ ਕਿਤੇ ਹੋਰ ਚਲੇ ਗਏ ਔਰ ਉੱਥੇ ਬਹਿ ਕੇ ਕਰ ਰਹੇ ਹਾਂ, ਸਾਡਾ ਇਸ ਦੁਨੀਆਂ ਨਾਲ ਤੱਲਕ ਨਹੀਂ ਹੈਗਾ, ਯਕੀਨ ਕਰ, ਔਰ ਫੇਮ ਔਰ ਫੈਮਲੀਆਂ ਔਰ ਵੀ 3 ਵਜੇ ਰਾਣਾ ਸਾਹਿਬ ਦਾ ਕੱਦ ਮਾਸ਼ਾਅੱਲਾ 6.5 ਫੁੱਟ ਐ ਵਿੱਢ, ਤੇ ਸਜਾਦ ਸਾਹਿਬ ਵੀ ਮਤਲਬ ਕਰਾਟੇ ਕਰੂਟੇ ਵੀ ਆਉਂਦੇ ਨੇ, ਤੇ 2:30 ਵਜੇ ਹੁਣ ਸਾਨੂੰ ਇਹ ਹੁੰਦਾ ਸੀ ਰਾਣਾ ਆ ਗੱਲ ਕੀਤੀ ਆ ਇਹ ਜੇ ਕਿਸੇ ਨੂੰ ਬੁਰੀ ਲੱਗ ਗਈ, ਕੁਛ ਨਹੀਂ ਹੁੰਦਾ ਕੁਛ ਨਹੀਂ ਹੁੰਦਾ, ਐਸੇ ਟੈਪ ਚ ਨਾ 2:30 ਵਜੇ ਦਰਵਾਜ਼ਾ ਖੜਕਿਆ ਐਫ ਐਮ ਦਾ 94 ਦਾ, ਤੇ ਇੱਕ ਬੰਦਾ ਸਾਡੇ ਕੋਲ ਇੱਕ ਕਰੈਕਟਰ ਹੈਗਾ ਸੀ, ਉਹ ਮੈਂ ਉਹਦਾ ਕੀ ਕਹਾਂ ਉਹਨੂੰ, ਉਹ ਇਸ ਕਿਸਮ ਦਾ ਅੰਦਰ ਆਇਆ ਵਾ, ਅੰਦਰ ਆ ਕਹਿੰਦਾ ਭਾਜੀ ਬਾਹਰ ਨਾ ਕੋ ਬੰਦੇ ਆਇਆ, ਭਾਜੀ ਬਾਹਰ ਨਾ ਕੋ ਬੰਦੇ ਆਇਆ, ਐ ਵੀ ਐ ਹੋਇਆ ਤੇ ਮੈਂ ਵੀ ਐ, ਤੇ ਹੁਣ ਰਾਣਾ ਕਹਿੰਦਾ ਕੌਣ ਨੇ, ਪਤਾ ਨੀ, ਉਹ ਛੋਟਾ ਜਿਹਾ ਸ਼ੀਸ਼ਾ ਹੁੰਦਾ ਨਾ ਦਰਵਾਜ਼ੇ ਚ, ਉਹਨੂੰ ਉਹਦੇ ਚ ਨਾ ਵਿੰਗੇ ਚੀਬੇ ਮੂੰਹ ਨਜ਼ਰ ਆਉਂਦੇ, ਉਹ ਦੇਖਿਆ ਕਦੇ ਤੁਸੀਂ, ਉਹ ਸ਼ੀਸ਼ੇ ਚ ਵੇਖੋ ਨਾ ਤੇ ਬੰਦਾ ਨਾ ਇਸ ਟੈਪ ਨਜ਼ਰ ਆਉਂਦਾ, ਯਾਨੀ ਉਹਦਾ ਨੱਕ ਇੱਥੇ ਹੁੰਦਾ ਵਾ, ਆ ਮੱਥਾ ਪਿੱਛੇ ਨੂੰ ਗਿਆ ਹੁੰਦਾ, ਥੱਲੇ ਨੂੰ ਗਿਆ ਹੁੰਦਾ, ਤੇ ਉਹ ਇੰਜ ਲੱਗਦਾ ਕੋਈ ਏਲੀਅਨ ਜਿਹਾ ਬੰਦਾ ਆ ਗਿਆ, ਉਹਨੇ ਕਿਤੇ ਉਹ ਵੇਖਿਆ ਤੇ ਉਹਨੂੰ ਨਾ 5-6 ਕਰੈਕਟਰ ਨਜ਼ਰ ਆਏ ਨੇ, ਤੇ ਉਹ ਡਰ ਗਿਆ, ਤੇ 2:30 ਦਾ ਟਾਈਮ ਆ ਤੇ ਕੋਈ ਗੱਲ ਵੀ ਐਸੀ ਸਾਨੂੰ ਇਹ ਚੱਲਦੀ ਕਿ ਯਾਰ ਕਿਸ ਕੀ ਪਤਾ, ਕਿ ਅਸੀਂ ਥੋੜਾ ਬਹੁਤ ਵਿੱਚ ਮਤਲਬ ਜਿਹੜੀ ਬਰਾਦਰੀਆਂ ਲੈ ਕੇ ਵੀ ਉਹ ਰਾਣੇ ਤੂੰ ਉਹ ਚੀਮੇ ਉਹ, ਸਾਨੂੰ ਇਹ ਵੀ ਸੀ ਕਿ ਯਾਰ ਅਸੀਂ ਤੇ ਸ਼ੁਗਲ ਕਰਦੇ, ਲੇਕਿਨ ਕੀ ਪਤਾ ਕਿਹਨੂੰ ਗੱਲ ਕੋ ਲੜ ਜੇ, ਇੱਕ ਡਰ ਬੈਕਐਂਡ ਤੇ ਕਿਤੇ ਹੈ ਸੀ, ਉਸ ਕਰੈਕਟਰ ਨੇ ਜਦੋਂ ਆ ਕੇ ਕਿਹਾ ਨਾ ਭੈਣ, ਤੇ ਹੁਣ ਰਾਣਾ ਸਾਹਿਬ ਓਏ ਦਰਵਾਜ਼ੇ ਬੰਦ ਕਰੋ, ਦਰਵਾਜ਼ੇ ਨਹੀਂ ਖੋਲੇ ਕਿਸੇ ਨੇ, ਅਭੀ ਨਹੀਂ ਖੋਲਣੇ, ਜੇ ਨਹੀਂ ਕਰੇ, ਤੇ ਮੈਂ ਰਾਣੇ ਦੇ ਮਗਰ ਮਗਰ ਕਿ ਭਾਈ ਆ ਮੈਨੂੰ ਬਚਾ ਲੂਗਾ, ਕਾਫੀ ਵੱਡਾ ਐਡਾ ਖਾਦਾ ਹੈ, ਲੇਕਿਨ ਆਰਟਿਸਟ ਸਰ ਆਰਟਿਸਟ ਹੀ ਹੁੰਦਾ, ਬਰੀਕ ਬੰਦਾ ਹੀ ਹੁੰਦਾ, ਦਲੇਰ ਵੀ ਬੜਾ ਹੁੰਦਾ, ਤੇ ਉਹ ਵੀ ਬੜਾ ਹੁੰਦਾ, ਮਾਸੂਮ ਵੀ ਬੜਾ ਹੁੰਦਾ, ਠੀਕ ਹੈ ਨਾ। ਅੱਛਾ ਹੁਣ ਅਸੀਂ ਨਾ ਐ ਦੇਖ ਰਹੇ ਹਾਂ ਉਹਦੇ ਚੋਂ, ਰਾਣਾ ਕਹਿੰਦਾ ਤੂੰ ਇਧਰ ਆ ਜਾ, ਤੂੰ ਇਧਰ ਆ ਜਾ, ਹੁਣ ਅੰਦਰ ਅਸੀਂ ਫਿਰੀ ਜਾ ਰਹੇ ਹਾਂ, ਨੱਸੀ ਜਾ ਰਹੇ, ਤੇ ਉਹ ਫਿਰ ਟਰਨ ਟਰਨ, ਰਾਣਾ ਮਰ ਗਏ, ਰਾਣਾ ਮਰ ਗਿਆ, ਰਾਣਾ ਕਹਿੰਦਾ ਯਾਰ ਸਬਰ ਕਰ ਲਾ, ਮੈਂ ਵੀ ਤੇਰੇ ਨਾਲ ਹੀ,
मैनू ना एक बच्ची नजर आई, छोटी बच्ची दुपट्टा टैप मैनू लगा, मैं राणा फैमिली है। जो मैं कहना राणा फैमिली है, राणा इंज करके सीधा होया दोबारा, वह सारा कुछ गया फैमिली है। ओके अच्छा, ए राणे दा ना डाडर मुक्का है। ते राणा पहले अंजा, ओए मेरी गल सुन, तू उनु फोन बुला के रख, तू उनु फोन बरार कर, एदा 15 ते बस उंगल रखनी है, देखना दरवाजा ने ए। ते जदो मैं कहना राणा मैनूं लगदा कोई फैमिली है, फैमिली है अच्छा, फैमिली है सेट हो गया नहीं सेट। अच्छा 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 अच्छा, तो ठीक है मिलते हैं, खोल दरवाजा। अच्छा गल सुन, फैमिली है उन्होंने बैठे ने अंदर सा, असि नहीं दसिया भी तुसी साडा की मतलब साडे गोडे किते अर्थ कीते ने, असि नहीं उन्होंने दसिया। लेकिन उन्होंने कहा जी साडियां 4 to 5 फैमिलियां ने, ਜਦੋਂ ਤੁਹਾਡਾ ਸ਼ੋਅ ਲੱਗਣਾ ਹੁੰਦਾ 12 to 2 ਕੀ ਟਾਈਮ ਸੀ, 12 to 2 ਜਦੋਂ ਤੁਹਾਡਾ ਸ਼ੋਅ ਲੱਗਣਾ ਹੁੰਦਾ, ਅਸੀਂ ਚਾਏ ਥਰਮਸ ਅੰਡੇ ਚੀਜ਼ਾਂ ਗੱਡੀਆਂ 'ਚ ਰੱਖਦੇ ਹਾਂ, 4 ਫੈਮਲੀਆਂ ਗੱਡੀਆਂ ਬਾਹਰ ਕੱਢਦੇ ਹਾਂ, ਫੈਸਲਾਬਾਦ ਦੇ ਰੋਡ ਦੇ ਉੱਪਰ ਅਸੀਂ ਲਹਿਦਾ ਲਹਿਦਾ ਫਿਰਦੇ ਹਾਂ, ਨਾਲ ਅਸੀਂ ਫੋਨ ਮਿਲਾਏ ਹੁੰਦੇ, ਨਾਲ ਤੁਹਾਡਾ ਸ਼ੋਅ ਚੱਲ ਰਿਹਾ ਹੁੰਦਾ, ਫੋਨ ਤੇ ਅਸੀਂ ਕਹਿ ਰਹੇ ਹਾਂ ਉਹ ਆਹ ਗੱਲ ਸੁਣੀ ਹੈ, ਉਹ ਆਹ ਗੱਲ ਸੁਣੀ ਹੈ, ਚਾਰੇ ਜਾਣੇ ਕਿਆ ਬਾਤ, ਕਿਆ ਬਾਤ, ਕਿਆ ਗੱਲ ਦੱਸ। ਔਰ ਐਸੇ ਐਸੇ ਕਮੈਂਟਸ ਯਾਰ FM ਦੇ ਸ਼ੋਅ 'ਚ, ਸਾਨੂੰ ਇੱਕ ਬੰਦੇ ਦਾ ਫੋਨ ਆਇਆ ਉਸਮਾਨ, ਉਹਦਾ ਨਾਂ ਸੀ ਗੁਜਰਾਨੇ ਚੋਂ, ਉਹਨੇ ਕਿਹਾ ਭਾਈ ਜਾਨ ਮੇਰੇ ਵਾਲਦ ਸਾਹਿਬ ਫੌਤ ਹੋ ਗਏ ਥੇ ਬਚਪਨ ਮੇਂ, ਮੇਰੀ ਮਾਂ ਨੇ ਮੁਝੇ ਘਰੋਂ ਮੇਂ ਕਾਮ ਕਰ ਕਰਕੇ ਪਾਲਾ ਹੈ, ਔਰ ਮੈਂ ਜਵਾਨ ਹੋ ਗਿਆ ਹੂੰ, ਮੈਂ ਲਾਈਫ ਮੇਂ ਕਭੀ ਹੰਸਾ ਨਹੀਂ, ਯੇ ਕਾਮੇਡੀ ਸ਼ੋਅ ਪੇ ਕਮੈਂਟ ਆ ਰਹਾ ਹੈ, ਕਾਮੇਡੀ ਪੇ ਜਿਸਕੋ ਹਮ ਸਮਝਦੇ ਹੈ ਮਰਾਸੀ ਭਾਂਡ ਯੇ, ਠੀਕ ਹੈ ਨਾ, ਉਨ ਬੰਦੋਂ ਕੋ ਜੋ ਵੋ ਕਾਮ ਕਰ ਰਹੇ ਉਸ ਤਰ੍ਹਾਂ ਕਾ, ਮੈਂ ਲਾਈਫ ਮੇਂ ਕਭੀ ਦਿਲ ਸੇ ਹੰਸਾ ਨਹੀਂ ਹੂੰ, ਆਜ ਪਹਿਲੀ ਬਾਰ ਆਪਕੇ ਸ਼ੋਅ ਮੇਂ 23 ਸਾਲ ਕੀ ਉਮਰ ਮੇਂ ਮੈਂ ਪਹਿਲੀ ਬਾਰ ਦਿਲ ਸੇ ਹਸਾ। ਵਾਹ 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 ਵਾਹ, ਕਿਆ ਬਾਤ, ਵਾਹ ਵਾਹ, ਇਹ ਵੋ ਸ਼ੋਅ ਥਾ, ਕਿਆ ਬਾਤ, ਸਰ ਨੀਂਦ ਨਹੀਂ ਆਤੀ ਲੋਗੋ ਕੋ, ਕਾਲਸ ਭਾਈ ਜਾਨ ਉਫ, ਮੈਂ ਕਿਆ ਬਤਾਊਂ ਕਿ ਕਿਆ ਵੋ ਆਲਮ ਥਾ ਉਸ ਸ਼ੋਅ ਕਾ, ਕਹਾਂ ਪੇ ਚਲਾ ਗਿਆ ਥਾ ਵੋ ਸ਼ੋਅ, ਔਰ ਅਗਰ ਵੋ ਕਹੀਂ ਮਤਲਬ ਹੋਤਾ, ਕਿਉਂਕਿ ਇਹ ਸਿਰਫ 20-25-30 ਕਿਲੋਮੀਟਰ ਤੱਕ ਚਲਤਾ ਥਾ ਵੋ, ਅਗਰ ਕਹੀਂ ਵੋ ਹੋਤਾ, ਓਹ ਵਾਹ ਵਾਹ, ਸੈਟੇਲਾਈਟ, ਓਏ ਹੋਏ ਹੋਏ, ਤੌਬਾ ਹੋ ਜਾਣੀ ਜੇ, ਖੈਰ किसी दिन फिर इस तरह की बातें नाज़रीन आपके साथ करेंगे, और बड़ी यादें हैं राणे के साथ मेरी, बड़े बड़े मजे की यादें हैं, तो इंशाल्लाह ताला, राजा साहब थैंक यू, लव यू, ठीक है जी। और वो जो स्टार्ट में मैंने एक किया वो सारा, वो आपको पता है सारा, एक गूगल मिला था, और ये मार्जिन भी इनको पता है यार, मतलब यार काम है, जरफ एक वड्डा है कि एक आर्टिस्ट है, अगर वो कुछ कर रहा है तो कुछ सोच के ही कर रहा है, उन्हें ज़ेहन में कोई स्क्रिप्ट लाया होगा, अगर वो मेनू इस जगह पे यूज कर रहा है या क्यों दे रहा है, इसका मतलब उन्हें कुछ सोचा है, ठीक है ना, तो इस तरह होता है गलबात। अपना बहुत ख्याल रखो नाज़रीन, बहुत लंबा शो हो गया, तो सब का बहुत शुक्रिया, थैंक यू, लव यू, इस तरह सानू प्यार करते रहो, तो साढ़े नाल रहो, रब रखा।